तुम सुल्तान कहाँ हो मियाँ, तेरी कवन बुढ़ाई, जो तुम देहें सो कहाँ स्वामी, मैं मूर्ख कहन ना जाई। सतगुरु श्री गुरु ग्रंथ साहिब महाराज जी की पवित्र हजूरी विच अदब प्यार सहित सजी साध संगत, वाहिगुरु जी का खालसा वाहिगुरु जी की फतेह। मैं सोच रहा सी भी रात 1 बजे गए, आप 2 बजे घर पहुँचे होवोगे, 2:30 बजे सुते होवोगे, तो शायद संगत का पैरा ढिला होवे, पर तुहाडी श्रद्धा नूं नमस्कार करदा, जिस भावना नाल जिस टिकाओ दे नाल तुसीं जुड़ के बैठे हो, जिस उत्सुकता दे नाल, जिन्नी क्रियासिटी तुहाडे नेत्रां चों झलक रही है, आस है कि कौम का भविख बहुत उज्जल है। बस पॉजिटिव सोचा करो। सत्कारयोग गुरु के कीर्तनिए भाई साहब भाई सरबजीत सिंह जी पौंटा साहब वाले बड़े प्यारे शब्द आप जी ने सरवण करा रहे थे। भाई साहब भाई दविंदर सिंह जी सचखंड श्री हरिमंदर साहब के हजूरी कीर्तनी सज गए ने। भाई करनैल सिंह जी हुरां ने उन्हां तों बाद कीर्तन करना। तुसीं आनंद राती बहुत माणिया सी, असीं समाप्ति कर रहे सी ते तुहाडा हुक्म सी नहीं एक शब्द होर, उदां आनंद मानना। भाई सरबजीत सिंह जी शब्द पढ़ रहे सी, कबीर मेरी सिमरनी रसना उपर राम। बाबा कबीर जी ने बड़े कमाल दे बचन कहे, इनकलाबी ने बाबा कबीर साहब। उन्हां दा सिद्धांत, उन्हां दा जिहड़ा शब्द है, जिहड़ी विचारधारा है, वो श्री गुरु ग्रंथ साहब की विचारधारा है। 36 महापुरख इस सिंघासन ते बैठे ने, ते किसी एक भी महापुरख की विचारधारा अलग नहीं है, एक सारत है। भावें तुसीं पाकपटन विच रहण वाले बाबा फरीद साहब के बचन पढ़ो, भावें महाराष्ट्र विच रहण वाले बाबा नामदेव जी के बचन पढ़ो, भावें काशी च रहण वाले बाबा रविदास बाबा कबीर जी के बचन पढ़ो, भावें राजस्थान के विच रहण वाले धन्ना जी के बचन पढ़ो, बिहार च रहण वाले भीखण जी के बचन पढ़ो, गुरु साहिबान के बचन पढ़ो, किते पूर्ण श्री गुरु ग्रंथ साहिब विच 36 महापुरखों के अंदर किते कोई विचारधारक तौर के उत्ते मत भात भेद वखरेवा नज़र नहीं आएगा, तो ना ही कभी अपने सुपने विच भी यह सोचना। हाँ, उन्हूं बयान करन लई अखर वखरे हो सकते हैं, किते राम हो सकता है, किते बीठल हो सकता है, किते अल्लाह हो सकता है, किते हरी हो सकता है, इहदे नाल कोई फर्क नहीं पैंदा। जिहड़ी गल वीर परमपाल सिंह कह रहे सी, जल हो सकता है जां पाणी हो सकता है, हास्योहीणी गल आ। और जदों कोई समझदार लड़दियां नूं वेखेगा तो वह कहेगा मूर्खां दी लड़ाई है, सियाणियां दी लड़ाई नहीं, संतां दी लड़ाई नहीं, महापुरखां दी लड़ाई नहीं, मूर्खां दी लड़ाई है। वेखो, मैं नहीं कहिंदा, अकल वाला बंदा जरूर कहेगा जदों जल ते पाणी तो लड़ रहे होवांगे। अखर वखरे वखरे हो सकते हैं। बाबा नामदेव जी नूं बीठल बड़ा प्यारा लगता, किते बाबा फरीद साहब अल्लाह अल्लाह खुदा खुदा बोलते ने, की फर्क पैंदा, कोई बोला राम राम, कोई खुदा है, कोई सेम है, कोई साईं, कोई अल्लाह है। अल्लाह कहन या खुदा कहन नाल कोई फर्क नहीं पैंदा। इसलिए ज़्यादा कल्पना पै रहा भी जिहड़ियां गल्लां अज बड़े बड़े डिग्रियां करके बड़ी एडवांस सोच रखण वाले बड़े मॉडर्न लोग कहिंदे आ भी असीं धर्मां दे बलेवियां तो बड़ियां उच्चियां गल्लां करदे आ, अजे तक श्री गुरु ग्रंथ साहिब जी की विचारधारा का उन्होंने कतरा भी नहीं वेख्या। दुनिया के उत्ते धन श्री गुरु ग्रंथ साहिब महाराज की विचारधारा तो मॉडर्न होर की हो सकता है। ये उसे मॉडर्न इज़म का ही प्रगटावा सी ना, जिहड़ा भाई साहब पढ़ रहे सी, मेरी सिमरनी रसना उपर राम। कबीर जपनी काठ की क्या दिखलावै लोहे, हिरदय राम ना चेते ही
ਇਹ ਜਪਣੀ ਕਿਆ ਹੋਇਆ, ਕੀ ਫਰਕ ਪੈਂਦਾ? ਕਹਿੰਦੇ ਬਾਹਰਲੇ ਭੇਖ ਬਦਲਣ ਦੇ ਨਾਲ, ਵੇਸ ਬਦਲਣ ਦੇ ਨਾਲ, ਅੱਖਰ ਬਦਲਣ ਦੇ ਨਾਲ ਕੀ ਫਰਕ ਪੈਂਦਾ? ਬਹੁਤ ਸਾਰੇ ਲੋਕ ਮੇਰੇ ਸਮੇਤ ਤੁਹਾਨੂੰ ਮਿਲਣਗੇ ਜਿਹੜੇ ਕਦੀ ਸ਼ਬਦ ਵਰਤਦੇ ਨਹੀਂ ਵੀ ਮੈਂ ਬਦਲ ਲੈ ਲਿਆ, ਇਸ ਅੱਖਰ ਦੀ ਜਗ੍ਹਾ ਕਿਹੜਾ ਅੱਖਰ ਆ ਗਿਆ? ਦਾਸ। ਇਹ ਸੇਵਾ ਦਾਸ ਨੇ ਕੀਤੀ ਹੈ, ਇਹ ਕੰਮ ਦਾਸ ਕਰ ਰਿਹਾ, ਇਹ ਸਾਰੇ ਕੁਝ ਦੇ ਪਿੱਛੇ ਦਾਸ ਹੀ ਹੈ। ਅਤੇ ਦਾਸ ਕੌਣ? ਉਹਨੂੰ ਪੁੱਛੇ ਕੋਈ ਵੀ ਦਾਸ ਕਿਹਦਾ ਨਾਂ ਹੈ? ਦਾਸ ਮੈਂ ਜੀ। ਹੁਣ ਭਾਵਨਾ ਕੀ, ਅੱਖਰਾਂ ਦੇ ਬਦਲਣਾ ਕੀ ਫਰਕ ਪੈਂਦਾ? ਵੀ ਅਸੀਂ ਬੜੇ ਸੰਤੁਸ਼ਟ ਹਾਂ, ਉਹ ਬੜੇ ਸਤਿਕਾਰ ਵਾਲੇ ਸ਼ਬਦ ਵਰਤਦਾ, ਇਹ ਭਾਈ ਸਾਹਿਬ ਤਾਂ ਰੁੱਖੇ ਸ਼ਬਦ ਵਰਤਦੇ ਆ। ਉਹ ਭਲਿਆ ਪੁਰਖਾ ਭਾਵਨਾ ਸਮਝ ਨਾ, ਸੋਚ ਸਮਝ, ਮਕਸਦ ਸਮਝ, ਵੀ ਕਿਤੇ ਲੱਛੇਦਾਰ ਮਿੱਠੇ ਮਿੱਠੇ ਸ਼ਬਦ ਤੈਨੂੰ ਕਿਸੇ ਜਾਲ 'ਚ ਤਾਂ ਨਹੀਂ ਵਿਸਾ ਰਹੇ। ਫੌਣ ਵਾਸਤੇ ਚੋਗਾ ਸ਼ਿਕਾਰੀ ਵੀ ਪਾਉਂਦਾ, ਅਤੇ ਅੱਖਾਂ ਮੀਟ ਕੇ ਚੁਗਦੇ ਕਬੂਤਰ ਸੋਚਦੇ ਨੇ ਬੜਾ ਪਰਉਪਕਾਰੀ ਉਹ। ਆਹ ਜਿਹੜਾ ਕੋਲ ਫਿਰਦਾ ਇਹਨੇ ਕਦੀ ਸਾਰੀ ਬਾਤ ਨਹੀਂ ਪੁੱਛੀ, ਆਹ ਜਿਹੜਾ ਅੱਜ ਪਹਿਲੀ ਵਾਰੀ ਵੇਖਿਆ ਇਹਨੇ ਬੜਾ ਸੋਹਣਾ ਸਾਨੂੰ ਅੰਨਦਾਣਾ ਪਾਇਆ ਜੀ, ਪਰ ਉਹਦੇ ਮਕਸਦ ਨੂੰ ਸਮਝਣ ਦਾ ਯਤਨ ਕਰਨਾ ਵੀ ਉਹਨੇ ਅੰਨਦਾਣਾ ਪਾਇਆ ਕਾਹਦੇ ਵਾਸਤੇ। ਅਸੀਂ ਮਿੱਠੇ ਬੋਲਾਂ ਦੇ ਕਿਤੇ ਚੋਗੇ ਵਿੱਚ ਤਾਂ ਨਹੀਂ ਫਸਦੇ ਪਏ। ਮੈਂ ਇਹ ਨਹੀਂ ਕਹਿੰਦਾ ਕਿ ਭਾਸ਼ਾ ਅਸੱਭਿਅਕ ਹੋਵੇ, ਮਨੁੱਖ 'ਚ ਨੈਤਿਕਤਾ ਚਾਹੀਦੀ ਹੈ, ਮਨੁੱਖ ਦੀ ਭਾਸ਼ਾ ਸੱਭਿਅਕ ਹੋਵੇ। ਪ੍ਰਸਾਦ ਸੰਗਤ ਜੀ, ਗੁਰੂ ਸਾਹਿਬ ਜੀ ਦਾ ਨਾ ਮੈਂ ਸੋਚ ਰਿਹਾ ਸੀ, ਉਦਾਸੀਆਂ 'ਤੇ ਤੁਰੇ ਸਤਿਗੁਰੂ, ਅਤੇ ਜਿੱਥੇ ਗਏ ਉੱਦਾਂ ਦਾ ਵੇਸ ਬਣਾ ਲਿਆ, ਹਾਜ਼ੀਆਂ ਵਾਲਾ ਵੇਸ ਬਣਾ ਕੇ ਹੱਜ 'ਤੇ ਚਲੇ ਗਏ। ਇੱਦਾਂ ਤਾਂ ਜਾਣ ਨਹੀਂ ਸੀ ਦੇਣਾ ਉਹਨਾਂ ਨੇ। ਹੁਣ ਹਰਿਮੰਦਰ ਸਾਹਿਬ 'ਤੇ ਹੈ ਨਹੀਂ ਵੀ ਜਿਹ ਦਰ ਆਵਤ ਜਾਤਿਆਂ, ਇਹ ਦਰਬਾਰ 'ਤੇ ਹੈ ਨਹੀਂ ਵੀ ਜਿਹ ਦਰ ਆਵਤ ਜਾਤਿਆਂ ਹਟਕੈ ਨਾਹੀਂ ਕੋਏ, ਸੋ ਦਰ ਕੈਸਾ ਛੋਡੀਏ ਜੋ ਦਰ ਐਸਾ ਹੋਏ। ਉੱਥੇ ਤਾਂ ਜਾਤ ਪੁੱਛੀ ਜਾਂਦੀ ਹੈ ਭਾਈ, ਮੈਂ ਕਟਾਕਸ਼ ਨਹੀਂ ਕਰ ਰਿਹਾ, ਜਿਹੜੀ ਹਕੀਕਤ ਆ ਉਹ ਮੈਂ ਤੁਹਾਡੇ ਚਰਨਾਂ 'ਚ ਦੱਸ ਰਿਹਾ। ਹਿੰਦੁਸਤਾਨ 'ਚ ਅੱਜ 21ਵੀਂ ਸਦੀ ਜਿਹੜੀਆਂ ਸਟੇਟਾਂ ਨੂੰ ਰੋਲ ਮਾਡਲ ਬਣਾ ਕੇ ਦੁਨੀਆ ਸਾਹਮਣੇ ਪੇਸ਼ ਕੀਤਾ ਜਾ ਰਿਹਾ, ਖਾਸ ਕਰਕੇ ਹਿੰਦੁਸਤਾਨ ਵਾਸੀਆਂ ਦੇ ਸਾਹਮਣੇ, ਉਹਨਾਂ ਸਟੇਟਾਂ ਦੇ ਅੰਦਰ 100 ਦੇ ਕਰੀਬ ਧਰਮ ਮੰਦਰ ਨੇ ਜਿੱਥੇ ਲਿਖ ਕੇ ਲਾਇਆ ਹੋਇਆ ਵੀ ਨੀਵੀਂ ਜਾਤ ਵਾਲਾ ਅੰਦਰ ਦਾਖਲ ਨਹੀਂ ਹੋ ਸਕਦਾ। ਹੁਣ ਬਾਬਾ ਜੀ ਉੱਥੇ ਗਏ ਹੈ ਕਿਉਂਕਿ ਗੁਰੂ ਸਾਹਿਬ ਜੀ ਨੂੰ ਕੱਪੜਿਆਂ ਨਾਲ ਮਤਲਬ ਨਹੀਂ ਸੀ ਕਿ ਉਹਨਾਂ ਨੇ ਕੱਪੜੇ ਦੀ ਚਾਦਰ ਬੁੱਕਲ ਮਾਰੀ ਹੈ ਜਾਂ ਉਹਨਾਂ ਨੇ ਕੱਪੜਾ ਸਲਾ ਕੇ ਪਾਇਆ, ਇਹਦੇ ਨਾਲ ਕੀ ਫਰਕ ਪੈਂਦਾ? ਭਾਵੇਂ ਉਹ ਜੋਗੀਆਂ ਵਿੱਚ ਬੈਠੇ ਨੇ, ਭਾਵੇਂ ਉਹ ਮੰਦਰ ਦੇ ਪੁਜਾਰੀਆਂ ਵਿੱਚ ਬੈਠੇ ਨੇ ਬਨਾਰਸ ਦੀ ਧਰਤੀ ਉੱਤੇ ਜਾਂ ਜਗਨਨਾਥਪੁਰੀ ਦੀ ਧਰਤੀ ਉੱਤੇ, ਭਾਵੇਂ ਉਹ ਕਾਬੇ ਦੀ ਧਰਤੀ 'ਤੇ ਬੈਠੇ ਨੇ, ਗੱਲ ਤਾਂ ਵਿਚਾਰਧਾਰਾ ਦੀ ਹੈ। ਨੀਲ ਬਸਤਰ ਪਹਿਨਣ ਵਾਲਾ ਬਾਬਾ ਜਿੱਥੇ ਜਾਂਦਾ ਉੱਦਾਂ ਦਾ ਵੇਸ ਬਣਾ ਲੈਂਦਾ, ਕੋਈ ਫਰਕ ਨਹੀਂ ਪੈਂਦਾ। ਜਿੱਦਾਂ ਦਾ ਕਿਸੇ ਨੇ ਭੇਟ ਕੀਤਾ ਪਿਆਰ ਵਾਲੀ ਰੂਹ ਨੇ, ਜੀ ਕੀਤਾ ਸਾਹਿਬ ਨੇ ਪਹਿਨ ਲਿਆ, ਜੀ ਕੀਤਾ ਲੋੜਵੰਦਾਂ ਵਿੱਚ ਵੰਡ ਦਿੱਤਾ। ਨੂਰੀ ਜਲਾਹੇ ਦਾ ਜ਼ਿਕਰ ਹੁੰਦਾ, ਸਾਹਿਬ ਨੂੰ ਬੜੀ ਅਕੀਦਤ ਦੇ ਨਾਲ ਉਹ ਗਲੀਚਾ ਬੁਣ ਕੇ ਭੇਟ ਕਰਦਾ ਵੀ ਇਹਦੇ ਉੱਤੇ ਬੈਠ ਲਿਆ ਕਰਿਓ ਮਹਾਰਾਜ। ਬਹੁਤ ਸਾਰੇ ਲੋਕ ਸਨ ਜਿਹੜੇ ਗੁਰੂ ਸਾਹਿਬ ਜੀ ਨੂੰ ਆਪਣੋ ਆਪਣੇ ਇਲਾਕੇ ਦੇ ਅਨੁਸਾਰ ਭੇਟਾਵਾਂ ਦਿੰਦੇ ਸਨ, ਅਤੇ ਮਹਾਰਾਜ ਉਹਨਾਂ ਦਾ ਮਾਣ ਪਿਆਰ ਰੱਖਣ ਲਈ ਭਾਵੇਂ ਬਾਅਦ ਵਿੱਚ ਉਹ ਗਰੀਬ ਗੁਰਬਿਆਂ ਨੂੰ ਦੇ ਦਿੰਦੇ, ਇੱਕ ਵਾਰੀ ਪ੍ਰਵਾਨ ਕਰ ਲੈਂਦੇ ਸੀ। ਕਿਤੇ ਝਗੜਾ ਨਹੀਂ ਪਾਇਆ ਵੀ ਕਿਹੜੇ ਕੱਪੜੇ ਮੈਂ ਨਹੀਂ ਪਾਉਣੇ, ਇਹ ਭੇਸ ਇਹ ਭੇਖ, ਗੱਲ ਵਿਚਾਰਧਾਰਾ ਦੀ ਸੀ। ਥਾਂ ਬਦਲੇ, ਭੇਸ ਬਦਲੇ ਹੋਣਗੇ, ਕੱਪੜੇ ਬਦਲੇ ਹੋਣਗੇ, ਅੱਖਰ ਵੀ ਬਦਲੇ ਹੋਣਗੇ, ਭਾਸ਼ਾ ਵੀ ਬਦਲੀ ਹੋਏਗੀ। ਤੁਸੀਂ ਗੁਰੂ ਪਾਤਸ਼ਾਹ ਜੀ ਦੇ ਬਹੁਤ ਸਾਰੇ ਸ਼ਬਦ ਫਾਰਸੀ ਵਿੱਚ ਪੜ੍ਹਦੇ ਹੋ, ਬਹੁਤ ਸਾਰੇ ਸ਼ਬਦਾਂ ਵਿੱਚ ਸੰਸਕ੍ਰਿਤ ਦਾ ਸੰਮਿਲਨ ਹੈ, ਕੋਈ ਫਰਕ ਨਹੀਂ ਪੈਂਦਾ। ਭਾਸ਼ਾ ਬਦਲੀ ਹੈ, ਕੱਪੜੇ ਵੀ ਬਦਲੇ ਨੇ, ਜਗ੍ਹਾ ਵੀ ਬਦਲੀਆਂ ਨੇ, ਪਰ ਵਿਚਾਰਧਾਰਾ ਨਹੀਂ ਬਦਲੀ, ਉਹੀ ਹੈ ਇੱਕ ਓਅੰਕਾਰ। ਵਾਹਿਗੁਰੂ ਇੱਕ ਹੈ ਅਤੇ ਇੱਕ ਰਸ ਵਿਆਪਕ ਹੈ। ਉਹੀ ਗੱਲ ਜਗਨਨਾਥਪੁਰੀ ਵਾਲਿਆਂ ਨੂੰ ਕਹੀ, ਉਹੀ ਗੱਲ ਮੱਕੇ ਵਾਲਿਆਂ ਨੂੰ ਕਹੀ, ਜਿਹਨਾਂ ਦਾ ਦੱਖਣ ਦੇਸ਼ ਹਰੀਕਾ ਵਾਸਾ ਪੱਛਮ ਅੱਲਾ ਮੁਕਾਮੋ, ਇਸ ਚਿੰਨ੍ਹ ਵਿੱਚ ਮੇਰਾ ਭਗਵਾਨ ਹੈ, ਇਸ ਬਿਲਡਿੰਗ ਵਿੱਚ ਮੇਰਾ ਖੁਦਾ ਹੈ। ਕੱਪੜੇ ਬਦਲੇ, ਥਾਵਾਂ ਬਦਲੀਆਂ, ਭਾਸ਼ਾ ਬਦਲੀ ਹੋਏਗੀ, ਸੋਚ ਨਹੀਂ ਬਦਲੀ।
ਔਰ ਬੜੀ ਐਡਵਾਂਸ ਜਿਹੜੀਆਂ ਗੱਲਾਂ ਅੱਜ ਜਿਹਨੂੰ ਅਸੀਂ ਕਹਿ ਰਹੇ ਹਾਂ ਵੀ ਜਿਹਦੇ ਕਰਕੇ ਨੌਜਵਾਨੀ ਧਰਮ ਛੱਡ ਰਹੀ ਹੈ, ਵੀ ਮੈਂ ਨਹੀਂ ਇਹ ਚੁੱਕਣਾ ਚਾਹੁੰਦਾ, ਇਹ ਬੋਝ ਮੈਂ ਨਹੀਂ ਢੋਣਾ ਚਾਹੁੰਦਾ। ਮੈਂ ਨਾ ਸਾਡੇ ਉੱਥੇ ਫਤਿਹਗੜ੍ਹ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੰਸਟੀਟਿਊਸ਼ਨ ਜਿਹਨੇ ਕਾਫੀ ਯੂਨੀਵਰਸਿਟੀ ਆ ਆਪਣੀ, ਪੋਲੀਟੈਕਨਿਕ ਕਾਲਜ ਹੈ, ਇੰਜੀਨੀਅਰਿੰਗ ਕਾਲਜ ਹੈ, ਮਾਤਾ ਗੁਜਰੀ ਕਾਲਜ ਹੈ, ਉਹਨਾਂ ਬੱਚਿਆਂ ਨਾਲ ਵਾਹ ਮੇਰਾ ਬੜਾ ਰਹਿੰਦਾ। ਅਤੇ ਪਿਛਲੇ ਦਿਨੀ ਮੈਂ ਉਹਨਾਂ ਨਾਲ ਗੱਲ ਕਰਦਿਆਂ ਇੱਕ ਕਾਜ ਇੱਕ ਉਹਨਾਂ ਨੂੰ ਤਰੀਕਾ ਦੱਸਿਆ, ਉਹਨਾਂ ਨੇ ਅਪਣਾ ਲਿਆ, ਬੱਚਿਆਂ ਨੇ ਇੱਜ਼ਤ ਕੀਤੀ, ਪਿਆਰ ਕੀਤਾ। ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਜਦੋਂ ਵਿਹਲੇ ਹੁੰਦੇ ਆ ਨਾ, ਹੁਣ ਕਾਲਜ 'ਚ ਕੀ ਹੁੰਦਾ ਤੁਸੀਂ ਵੇਖਦੇ ਹੋ ਵੀ ਕਿਤੇ ਦੋ ਚਾਰ ਉੱਥੇ ਬੈਠੇ ਆ, ਪੀਰੀਅਡ ਵਿਹਲਾ, ਕੋਈ ਕੰਟੀਨ 'ਚ ਬੈਠਾ, ਕੋਈ ਰੁੱਖ ਦੇ ਥੱਲੇ ਬੈਠਾ, ਕੋਈ ਸਟੇਡੀਅਮ 'ਚ ਬੈਠਾ ਪੌੜੀਆਂ 'ਤੇ, ਇੱਦਾਂ ਢਾਣੀਆਂ ਜਿਹੀਆਂ ਝੁੰਡ ਜਿਹੇ ਬਣਾ ਕੇ ਗਰੁੱਪ ਜਿਹੇ ਉਹ ਬੈਠੇ ਆ। ਅਤੇ ਮੈਂ ਉਹਨਾਂ ਨੂੰ ਅਰਜ਼ ਕੀਤੀ ਵੀ ਐਂਡਰਾਇਡ ਫੋਨ ਨੇ ਤੁਹਾਡੇ ਕੋਲ, ਸਾਰਿਆਂ ਦੇ ਫੋਨਾਂ ਵਿੱਚ ਇੰਸਟਾਲ ਹੋ ਜਾਂਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਬਹੁਤ ਸਾਰੇ ਗ੍ਰੰਥ ਇੰਸਟਾਲ ਹੋ ਜਾਂਦੇ, ਭਾਈ ਗੁਰਦਾਸ ਜੀ ਦੀਆਂ ਵਾਰਾਂ ਇੰਸਟਾਲ ਹੋ ਜਾਂਦੀਆਂ। ਤੁਸੀਂ ਸਿਰਫ 15 ਮਿੰਟ ਆਪਣੇ ਗਰੁੱਪ ਬਣਾ ਕੇ ਇਹ ਨਾ ਵੇਖੋ ਵੀ ਇਹ ਸਿੱਖ ਹੈ ਜਾਂ ਗੈਰ ਸਿੱਖ ਹੈ, ਐਜ਼ ਏ ਸਟੱਡੀ ਇਹਨੂੰ ਡਿਸਕਸ ਕਰਨਾ ਸ਼ੁਰੂ ਕਰੋ। ਹਰ ਮਤ ਦਾ ਵੀਰ, ਹਿੰਦੂ ਵੀਰ ਵੀ ਨੇ, ਮੁਸਲਮਾਨ ਵੀ, ਇੰਸਟੀਟਿਊਸ਼ਨ ਹੈ ਸਾਰਿਆਂ ਵਾਸਤੇ ਖੁੱਲ੍ਹੀ ਹੈ ਉਹ, ਵੀ ਤੁਸੀਂ ਸਿਰਫ ਐਜ਼ ਏ ਸਟੱਡੀ 15 ਮਿੰਟ ਆਪਣੇ ਗਰੁੱਪ ਵਿੱਚ, 5 ਬੈਠੇ ਹੋ 4 ਬੈਠੇ ਹੋ, ਇਹ ਪ੍ਰਣ ਕਰੋ ਵੀ ਅਸੀਂ ਐਜ਼ ਏ ਸਟੱਡੀ ਇਹਨੂੰ ਡਿਸਕਸ ਕਰਨਾ ਵੀ ਕਿਹਾ ਕੀ ਇਹਦੇ ਵਿੱਚ। ਔਰ ਯਕੀਨ ਕਰਿਓ 3 ਮਹੀਨੇ ਬਾਅਦ ਉਹਨਾਂ ਬੱਚਿਆਂ ਦਾ ਇਹ ਫਿਕਰਾ ਸੀ ਵੀ ਭਾਈ ਸਾਹਿਬ ਜੀ 15 ਮਿੰਟ ਤੋਂ ਸ਼ੁਰੂ ਕੀਤਾ ਸੀ, ਘੰਟੇ ਗੁਜ਼ਰ ਜਾਂਦੇ ਆ, ਛੱਡਣ ਨੂੰ ਚਿੱਤ ਨਹੀਂ ਕਰਦਾ। ਔਰ ਸਮਝ ਇਹ ਪੈ ਰਹੀ ਹੈ ਵੀ ਸਾਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਕਤ ਦੇ ਹਾਣੀ ਬਣਾ ਰਹੇ। ਅਸੀਂ ਸਮਝਦੇ ਸੀ ਵੀ ਇਹ ਰੂੜੀਵਾਦੀ ਗੱਲਾਂ ਨੇ ਜਿਹਨੂੰ ਲੋਕ ਧਰਮ ਕਹਿੰਦੇ ਆ, ਮਾਡਰਨਿਜ਼ਮ ਵਿੱਚ ਅਤੇ ਸਿੱਖੀ ਦੇ ਅੰਦਰ ਅੰਤਰ ਕੀ ਹੈ। ਇਹ ਮਾਡਰਨਿਜ਼ਮ ਤਾਂ ਬਹੁਤ ਛੋਟਾ ਹੈ, ਬਹੁਤ ਥੱਲੇ ਹੈ, ਬਹੁਤ ਥੱਲੇ ਹੈ। ਜਿਹਨੂੰ ਅਸੀਂ ਕਹਿੰਦੇ ਸੀ ਨਾ ਬਈ ਮਾਡਰਨ ਹੋ ਗਏ, ਸਾਡਾ ਮਾਡਰਨਿਜ਼ਮ ਕੀ ਸੀ ਵੀ ਪਹਿਲਾਂ ਸਾਡੀ ਧੀ ਪਿੰਡ 'ਚ ਰਹਿੰਦੀ ਸੀ, ਸਿਰ 'ਤੇ ਦੁਪੱਟਾ ਲੈਂਦੀ ਸੀ, ਹੁਣ ਕਾਲਜ ਵਿੱਚ ਯੂਨੀਵਰਸਿਟੀ 'ਚ ਚਲੀ ਗਈ, ਪਹਿਲਾਂ ਸਿਰ ਤੋਂ ਦੁਪੱਟਾ ਲੱਥਾ, ਫਿਰ ਦੁਪੱਟਾ ਹੀ ਗਾਇਬ ਹੋ ਗਿਆ। ਅਸੀਂ ਕਹਿੰਦੇ ਜੀ ਮਾਡਰਨਿਜ਼ਮ, ਪਹਿਲਾਂ ਸਰੀਰ ਕੱਜਣ ਵਾਸਤੇ ਕੱਪੜੇ ਪਹਿਨਦੀ ਸੀ, ਹੁਣ ਹਕੀਕਤ ਤੁਹਾਡੇ ਸਾਹਮਣੇ ਆ, ਮੈਂ ਕੀ ਬੋਲਣਾ। ਸਰੀਰ ਕੱਜਣ ਵਾਸਤੇ ਕੱਪੜੇ ਨਹੀਂ ਪਹਿਨੇ ਜਾਂਦੇ, ਸਾਰਿਆਂ 'ਤੇ ਨਹੀਂ ਲਾਗੂ ਹੁੰਦਾ। ਗੁਰੂ ਪਾਤਸ਼ਾਹ ਜੀ ਨੇ ਜਦੋਂ ਮਾਡਰਨਿਜ਼ਮ ਦੀ ਗੱਲ ਕੀਤੀ, ਸਾਡਾ ਮਾਡਰਨਿਜ਼ਮ ਤਾਂ ਇਹੀ ਸੀ ਨਾ, ਸਾਹਿਬ ਕਹਿਣ ਲੱਗੇ ਵੀ ਤੇਰੇ ਕੱਪੜਿਆਂ 'ਤੇ ਪਾਬੰਦੀ ਨਹੀਂ ਲਾਈ ਅਸੀਂ, ਪਰ ਇੱਕ ਗੱਲ ਦਾ ਖਿਆਲ ਰੱਖੀ ਵੀ ਇਹ ਨੰਗ ਕੱਜਣ ਵਾਸਤੇ ਆ, ਦਿਖਾਉਣ ਵਾਸਤੇ ਨਹੀਂ। ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਜਿੱਤ ਪੈਦੇ ਤਨ ਪੀੜੀ ਹੈ, ਪਹਿਨਣ ਵਾਲੇ ਅਤੇ ਦੇਖਣ ਵਾਲੇ ਦੇ ਵੀ ਮਨ ਮੈਂ ਚੱਲਿਆ ਵਿਕਾਰ। ਮਾਡਰਨ ਹੋਵੋ, ਜੰਮ ਜੰਮ ਕੇ ਹੋਵੋ ਨਾ, ਹੁਣ 1995 ਦੇ ਵਿੱਚ ਵਿਸ਼ਵ ਸਿੱਖ ਕਨਵੈਨਸ਼ਨ ਹੋਈ ਸੀ, ਵਰਲਡ ਸਿੱਖ ਕਨਵੈਨਸ਼ਨ ਸ਼੍ਰੀ ਅੰਮ੍ਰਿਤਸਰ ਸਾਹਿਬ, ਅਤੇ ਉਸ ਸਾਰੀ ਕਾਨਫਰੰਸ ਦੇ ਵਿੱਚ 4-5 ਦਿਨ ਦਾ ਔਰ ਵੱਡਾ ਪ੍ਰੋਗਰਾਮ ਸੀ ਵਰਲਡ ਲੈਵਲ ਦੇ ਉੱਤੇ, ਇੱਕ ਇਸਤਰੀ ਕਾਨਫਰੰਸ ਸੀ ਉਹਦੇ ਵਿੱਚ। ਭੈਣੋ, ਵੈਸਟਰਨ ਕਲਚਰ ਦੀ ਗੱਲ ਚੱਲਦੀ ਹੈ, ਅਸੀਂ ਪੱਲਾ ਝਾੜ ਲੈਂਦੇ ਹਾਂ ਜੀ ਬੱਚਿਆਂ 'ਤੇ ਵੈਸਟਰਨ ਅਸਰ ਹੋ ਗਿਆ, ਮਾਡਰਨਿਜ਼ਮ ਦਾ ਵੈਸਟਰਨ ਅਸਰ ਹੋ ਗਿਆ। ਵੀਰ ਪਰਮਪਾਲ ਦੀ ਜਿੱਧਰ ਨੂੰ ਲੜੀ ਛੇੜ ਦਿੰਦੇ ਆ ਅਤੇ ਮੇਰੀ ਵੀ ਮਜਬੂਰੀ ਬਣ ਜਾਂਦੀ ਹੈ, ਅਤੇ ਉਹ ਪਤਾ ਨਹੀਂ ਕਿੱਦਾਂ ਮਹਾਰਾਜ ਉਹਨਾਂ ਨੂੰ ਕਿਵੇਂ ਪ੍ਰੇਰ ਦਿੰਦੇ ਆ ਵੀ ਇਸ ਪਾਸੇ ਨੂੰ ਲੈ ਕੇ ਤੁਰਨਾ। ਖੈਰ ਹੈ, ਇਹ ਬੜਾ ਜ਼ਰੂਰੀ ਵਿਸ਼ਾ, ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਬੇਨਤੀ। ਇਸਤਰੀ ਸੰਮੇਲਨ ਸੀ ਜਿਹੜਾ, ਉਹਦੇ ਅੰਦਰ ਇੱਕ ਅੰਗਰੇਜ਼ ਬੀਬੀ ਬੋਲੀ ਸੀ, ਅਤੇ ਉਸ ਬੀਬੀ ਦਾ ਜਿਹੜਾ ਸਾਰੀ ਲੈਕਚਰ ਦਾ ਅਰਥ ਇਹ ਸੀ ਵੀ ਮੇਰੀ ਉਹ ਧੀਓ, ਮੇਰੀ ਉਹ ਭੈਣੋ, ਤੁਸੀਂ ਤਾਂ ਇਹਨੂੰ ਮਾਡਰਨ ਕਹਿੰਦੇ ਹੋ ਨਾ ਵੀ ਸਾਡੇ ਸਿਰ ਤੋਂ ਦੁਪੱਟਾ ਅਸੀਂ ਹੁਣ ਨਹੀਂ ਲੈਂਦੇ, ਅਸੀਂ ਕਾਲਜ 'ਚ ਦੁਪੱਟਾ ਗਾਇਬ ਹੋ ਗਿਆ ਅਤੇ ਅਸੀਂ ਕਾਲਜ 'ਚ ਯੂਨੀਵਰਸਿਟੀ 'ਚ ਪੜ੍ਹਦੇ, ਅਸੀਂ ਮਾਡਰਨ ਹਾਂ, ਕਿੱਥੇ ਸਿਰ ਲਪੇਟ ਕੇ ਬੁੱਕਲ ਮਾਰ ਕੇ ਰੱਖੀਏ ਜੀ, ਸਾਡੇ ਵੱਸ ਦੀ ਗੱਲ ਨਹੀਂ ਹੈ। ਉਸ ਬੀਬੀ ਨੇ ਜਿਹੜੀ ਗੱਲ ਕਹੀ ਨਾ, ਉਹ ਸਾਰਾ ਤੱਤ ਸਾਰ ਇਹ ਸੀ, ਮੈਂ ਤੁਹਾਡਾ ਉਹਦਾ ਰਿਜ਼ਲਟ ਜਿਹੜਾ ਕੰਕਲੂਜਨ ਸੀ ਉਹ ਸਾਂਝਾ ਕਰਦਾ। ਉਹ ਬੀਬੀ ਕਹਿੰਦੀ ਵੀ ਤੁਸੀਂ ਤਾਂ ਸਿਰਫ ਸਿਰ ਤੋਂ ਦੁਪੱਟਾ ਉਤਾਰਿਆ ਨਾ, ਅਸੀਂ ਉਸ ਕਲਚਰ ਵਿੱਚ ਸੀ ਜਿਨ੍ਹਾਂ ਨੇ ਜਿਨ੍ਹਾਂ ਨੂੰ ਖੁੱਲ੍ਹ ਸੀ ਅਤੇ ਵਸਤਰਾਂ ਤੋਂ ਬਿਨਾਂ ਜੀਊ ਕੇ ਵੇਖ ਲਿਆ ਸੀ, ਕਿਤੇ ਸਕੂਨ ਨਹੀਂ ਆਇਆ, ਕਿਤੇ ਚੈਨ ਨਹੀਂ ਆਇਆ, ਦੁਨੀਆ ਦੇ ਰੰਗ ਤਮਾਸ਼ਿਆਂ ਦੇ ਇਸ ਅਡੰਬਰ ਦੇ ਵਿੱਚੋਂ ਬਿਲਕੁਲ ਵੱਡਾ ਖਲਜਗਨ, ਵੱਡੀ ਭਟਕਣਾ,
ਤੇ ਓੜਕ ਨੂੰ ਕੀ ਹੋਇਆ, ਸਾਨੂੰ ਵਾਪਸ ਪਰਤਣਾ ਪਿਆ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਨਾਲ ਸਾਨੂੰ ਜੁੜਨਾ ਪਿਆ। ਅਸੀਂ ਸਿਖਰ ਨੂੰ ਹੱਦ ਨੂੰ ਛੋਹ ਲਿਆ ਕਹਿੰਦੇ, ਤੇ ਸਾਨੂੰ ਉੱਥੋਂ ਕਿਤੋਂ ਚੈਨ ਨਹੀਂ ਆਇਆ, ਕਿਤੋਂ ਸਕੂਨ ਨਹੀਂ ਆਇਆ, ਸਾਨੂੰ ਵਾਪਸ ਪਰਤਣਾ ਪਿਆ। ਜਿਹੜੀ ਸਾਡਾ ਸੁਹੱਪਣ ਹੈ, ਮੈਂ ਚਾਹੁੰਦਾ ਵੀ ਸਾਡੇ ਬੱਚੇ ਸੋਹਣੇ ਲੱਗਣ, ਜਦੋਂ ਅਸੀਂ ਇਹ ਕਹਿੰਦੇ ਹਾਂ ਸਾਡੇ ਪੁੱਤਰ ਸੋਹਣੇ ਲੱਗਣ, ਤਾਂ ਇਹ ਬੜੀ ਸੌੜੀ ਸੋਚ ਹੋਏਗੀ, ਅਸੀਂ ਕਹੀਏ ਧੀਆਂ ਸੋਹਣੀਆਂ ਨਾ ਲੱਗਣ, ਸਾਡੀ ਛੋਟੀ ਸੋਚ ਹੋਏਗੀ। ਜੇ ਪੁੱਤਰਾਂ ਨੂੰ ਅਸੀਂ ਚਾਹੁੰਦੇ ਹਾਂ ਵੀ ਉਹ ਸੋਹਣੇ ਲੱਗਣ, ਨਾਲ ਲਿਜਾ ਕੇ ਸੋਹਣੇ ਵਸਤਰ ਸੋਹਣੀਆਂ ਪੱਗਾਂ ਉਹਨਾਂ ਦੇ ਸਜਾਉਂਦੇ ਹਾਂ, ਲੋੜ ਹੈ ਵੀ ਧੀਆਂ ਵੀ ਸੋਹਣੀਆਂ ਲੱਗਣ, ਵੀ ਧੀਆਂ ਨਾਲ ਵੀ ਉਨਾ ਹੀ ਪਿਆਰ ਕਰੀਏ, ਪਰ ਨਾਲ ਇਹ ਵੀ ਮਾਡਰਨ ਹੋਈਏ ਵੀ ਸੋਹਣੇ ਬ੍ਰਾਂਡਾਂ ਨਾਲ ਨਹੀਂ ਬਣਨਾ, ਗੁਣਾਂ ਨਾਲ ਬਣਿਆ ਜਾਂਦਾ। ਸਹੀ ਸੁੰਦਰ ਸੋਹਣੇ ਸਾਧ ਸੰਗ ਜਿਨ ਪੈਣ, ਕੁਛ ਸੰਗਤ ਵਿੱਚ ਪੈ ਕੇ ਜੋ ਕੁਝ ਅੱਜ ਅਸੀਂ ਅਡੋਪਟ ਕਰ ਰਹੇ ਹਾਂ ਉਹ ਸਾਨੂੰ ਸੋਹਣਿਆ ਬਣਾ ਰਿਹਾ ਕਿ ਜਾਂ ਸਾਡੀ ਜ਼ਿੰਦਗੀ ਨੂੰ ਘਿਰਨਤ ਬਣਾ ਰਿਹਾ, ਸਾਡੀ ਜ਼ਿੰਦਗੀ ਨੂੰ ਬਦਸੂਰਤ ਬਣਾ ਰਿਹਾ। ਕਿਸੇ ਨੂੰ ਭਾਵੇਂ ਨਾ ਲੱਗੇ, ਯਕੀਨ ਕਰਿਓ ਇੱਕ ਦਿਨ ਉਹ ਆਏਗਾ ਸਾਨੂੰ ਆਪਣੀ ਜ਼ਿੰਦਗੀ ਆ ਉੱਤੇ ਆਪ ਤਿਰਸਕਾਰ ਹੋ ਜਾਏਗਾ ਵੀ ਕੀ ਜੋ ਰਹੇ ਹਾਂ ਅਸੀਂ। ਸਿਰਫ ਬਾਹਰਲੀ ਸਤਾ ਜ਼ਿੰਦਗੀ ਨਹੀਂ ਹੈ, ਅੰਦਰੋਂ ਕਿਤੋਂ ਸਕੂਨ, ਕੋਈ ਸ਼ਾਂਤੀ, ਕੋਈ ਚੈਨ, ਕੁਛ ਰਸ ਲੱਭਿਆ ਜ਼ਿੰਦਗੀ ਦਾ? ਕਿੰਨੀ ਕੁ ਦੇਰ ਕੱਪੜੇ ਪਾ ਪਾ ਕੇ ਸ਼ੀਸ਼ੇ 'ਚ ਵੇਖੀ ਜਾਵਾਂਗੇ ਬਈ? ਇੱਕ ਦਿਨ ਤਾਂ ਅੰਦਰੋਂ ਕੁਝ ਲੱਭਣਾ ਪੈਣਾ ਨਾ, ਸ਼ੀਸ਼ੇ ਨੇ ਸਾਨੂੰ ਸ਼ਾਂਤੀ ਨਹੀਂ ਦੇਣੀ। ਕੱਪੜਿਆਂ ਦੇ ਰੰਗ ਢੰਗ ਨੇ ਸਾਨੂੰ ਚੈਨ ਸਕੂਨ ਨਹੀਂ ਦੇਣਾ, ਠੀਕ ਹੈ ਕੁਝ ਦੇਰ ਵਾਸਤੇ ਵੀ ਇੱਕ ਨਸ਼ਾ ਹੈ, ਅਤੇ ਜਿਵੇਂ ਨਸ਼ੇ ਵਾਲਾ ਇੱਕ ਕੁਝ ਘੜੀਆਂ ਲਈ ਸੰਤੁਸ਼ਟ ਹੋ ਜਾਂਦਾ, ਅਸੀਂ ਵੀ ਸੰਤੁਸ਼ਟ ਹੋ ਜਾਂਦੇ, ਬੱਲੇ ਬੱਲੇ ਠੀਕ ਹੈ, ਪਰ ਓੜਕ ਆਖਰ ਇੱਕ ਦਿਨ ਕੀ ਹੋਏਗਾ? ਸਾਹਿਬ ਕਹਿੰਦੇ ਵਾਹਿਗੁਰੂ ਕਰੇ ਦੁਨੀਆਂ ਦੇ ਸਾਰੇ ਸੁੱਖ ਮਿਲਣ ਤੈਨੂੰ, ਸਵਰਗ ਵਰਗੀ ਜ਼ਿੰਦਗੀ। ਸਵਰਗ ਵਰਗੀ ਜ਼ਿੰਦਗੀ ਇਸ ਲਈ ਕਿਹਾ ਵੀ ਜਿਹੜੇ ਧਰਤੀ 'ਤੇ ਕਲਪਨਾ ਨਹੀਂ ਸੀ ਕਰਦੇ ਲੋਕ, ਤਾਂ ਇੱਦਾਂ ਦੇ ਕਾਲਪਨਿਕ ਸੁੱਖ ਚਿਤਵੇ ਵੀ ਇੱਕ ਸਵਰਗ ਹੈ, ਉੱਥੇ ਉਹ ਸੁੱਖ ਮਿਲ ਸਕਦੇ ਜਿਹੜੇ ਧਰਤੀ 'ਤੇ ਨਹੀਂ ਮਿਲਦੇ। ਮੰਨ ਲਓ ਤੈਨੂੰ ਇੱਥੇ ਮਿਲ ਜਾਣ, ਬਸੰਤ ਸਵਰਗ ਲੋਕ ਹੈ, ਜਿੱਤ 'ਤੇ ਪ੍ਰਿਥਵੀ ਨਵ ਖੰਡਣ ਹੈ, ਬਿਸਰੰਤ ਹਰ ਗੋਪਾਲ ਹੈ, ਨਾਨਕ 'ਤੇ ਪ੍ਰਾਣੀ ਉੱਜੜੇ ਹੋਏ ਲੋਕ, ਅੰਦਰੋਂ ਉੱਜੜੇ, ਸੱਚੀ ਮੁੱਚੀ ਸ਼ਾਂਤੀ ਭੰਗ ਹੋ ਗਈ, ਬਿਸਤਰਾ ਖਰੀਦ ਸਕਦੇ ਆ, ਸੁੱਖ ਚੈਨ ਦੀ ਨੀਂਦ ਨਹੀਂ ਖਰੀਦ ਸਕਦੇ, ਦੁਨੀਆਂ ਦਾ ਮਹਿੰਗੇ ਤੋਂ ਮਹਿੰਗਾ ਬੈੱਡ ਖਰੀਦਿਆ ਜਾ ਸਕਦਾ, ਉਹਦੇ ਉੱਤੇ ਪੈ ਕੇ ਚੈਨ ਕਿੱਥੋਂ ਖਰੀਦਾਂਗੇ? ਰਸਨਾ ਆਸ, ਕੱਪੜੇ ਪਾ ਕੇ ਮਾਡਰਨ ਨਹੀਂ ਹੋਣਾ ਤੂੰ। ਸਾਹਿਬ ਕਹਿੰਦੇ ਕਿ ਆ ਮੈਂ ਤੈਨੂੰ ਦੱਸਾਂ ਵੀ ਤੈਨੂੰ ਸ਼ਾਂਤੀ, ਸਕੂਨ, ਸਹਿਜ, ਰਾਸ ਕਿਵੇਂ ਆਉਣਾ ਤੇਰੀ ਜ਼ਿੰਦਗੀ 'ਚ, ਇਹ ਲਈਏ ਨਾ ਗੁਰੂ ਕੋਲੋਂ, ਗਾਹਕ ਬਣੀਏ ਇਹਦੇ। ਸਾਹਿਬ ਇਹ ਨਹੀਂ ਕਹਿੰਦੇ ਤੇਰੇ ਘਰ ਸੁੱਖ ਨਾ ਹੋਣ, ਤੂੰ ਲੀਰਾਂ ਕੱਪੜੇ ਪਾ ਕੇ ਤੁਰਿਆ ਫਿਰ, ਇਹ ਨਹੀਂ ਕਹਿੰਦੇ ਮਹਾਰਾਜ, ਇਹਦੇ 'ਚ ਕੋਈ ਬਹੁਤਾ ਯੋਗ ਨਹੀਂ ਹੈ, ਯੋਗ ਨਾ ਭੰਗਵੀਂ ਕੱਪੜੀ, ਯੋਗ ਨਾ ਮੈਲੇ ਵੇਸ, ਵੀ ਇੱਦਾਂ ਦੇ ਫਟੇ ਜੇ ਫਕੀਰ ਜੇ ਮੰਡਾਸਾ ਜਿਹਾ ਸਿਰ 'ਤੇ ਬੰਨ ਕੇ ਫਿਰਾਂਗੇ ਅਤੇ ਫਿਰ ਰੱਬ ਕਹੇਗਾ ਬੋੜੇ ਬੜੇ, ਜੇ ਅਸੀਂ ਸਾਦੇ ਜੇ ਹਾਂ ਜੀ ਰੱਬ ਬੜਾ ਖੁਸ਼। ਆ ਨਹੀਂ ਕਿਹਾ ਮਹਾਰਾਜ ਨੇ? ਪ੍ਰੋਫੈਸਰ ਪੂਰਨ ਸਿੰਘ ਜੀ ਸਿੱਖ ਕੌਮ ਦੇ ਮਹਾਨ ਵਿਦਵਾਨ, ਜਿਨ੍ਹਾਂ ਨੇ ਕਦੀ ਪੜ੍ਹਿਆ ਉਹਨਾਂ ਨੂੰ ਤਾਂ ਰਸ ਆਇਆ ਹੋਏਗਾ, ਭਾਈ ਵੀਰ ਸਿੰਘ ਜੀ, ਡਾਕਟਰ ਜੋਧ ਸਿੰਘ ਜੀ, ਪ੍ਰੋਫੈਸਰ ਪੂਰਨ ਸਿੰਘ ਜੀ, ਪ੍ਰਿੰਸੀਪਲ ਸੁਜਾਨ ਸਿੰਘ ਜੀ, ਕਿੰਨੇ ਕੁ ਸਿੱਖਾਂ ਦੇ ਘਰਾਂ 'ਚ ਹੈ ਪੁਸਤਕਾਂ। ਉਹ ਇੱਕ ਗੱਲ ਕਹਿੰਦੇ ਹੁੰਦੇ ਸੀ ਵੀ ਇਹ ਸਰੀਰ ਵਾਹਿਗੁਰੂ ਜੀ ਦਾ ਮੰਦਰ ਹੈ, ਅਸੀਂ ਉਹ ਨਹੀਂ ਹੈ ਜਿਨ੍ਹਾਂ ਨੇ ਨੰਗੇ ਰਹਿਣਾ, ਭੁੱਖੇ ਰਹਿਣਾ, ਸਰੀਰ ਸੁਕਾਉਣਾ, ਅੰਨ ਨਾ ਖਾਇਆ, ਸਾਧ ਗਵਾਇਆ, ਬਹੁਤ ਦੁੱਖ ਪਾਇਆ, ਦੂਜਾ ਪਾਇਆ, ਵਸਤਰ ਨਾ ਪਹਿਰੇ, ਐਨਸ ਕਹਿ ਰਹੇ ਮੋਨ ਵਿਗੁੱਤਾ ਕਿਉਂ ਜਾਗਿਆ ਗੁਰੂ। ਇਹ ਗੱਲਾਂ ਨਹੀਂ, ਮੈਂ ਇਹ ਨਹੀਂ ਕਹਿ ਰਿਹਾ ਵੀ ਇਹਦੇ ਅਰਥ ਇਹ ਕੱਢੀਏ ਅਸੀਂ ਕਿ ਅਸੀਂ ਬੜੇ ਜੀ ਸਾਦੇ ਹਾਂ ਜੀ ਸਾਦੇ ਹਾਂ, ਨਹੀਂ ਨਹੀਂ। ਮੈਨੂੰ ਬੜੇ ਪਿਆਰੇ ਲੱਗਦੇ ਪ੍ਰੋਫੈਸਰ ਪੂਰਨ ਸਿੰਘ ਦੇ ਬਚਨ, ਕਹਿੰਦੇ ਇਹ ਸਰੀਰ ਵਾਹਿਗੁਰੂ ਜੀ ਦਾ ਮੰਦਰ ਹੈ। ਸਾਹਿਬ ਨੇ ਵੀ ਬਾਣੀ 'ਚ ਕਿਹਾ ਹਰ ਮੰਦਰ ਇਹੋ ਸਰੀਰ ਹੈ, ਵਾਹਿਗੁਰੂ ਜੀ ਦਾ ਮੰਦਰ ਹੈ। ਅਤੇ ਪ੍ਰੋਫੈਸਰ ਸਾਹਿਬ ਕਹਿੰਦੇ ਇਹਦਾ ਸੱਜਣਾ, ਇਹਦਾ ਰੱਜਣਾ, ਇਹਦਾ ਕੱਜਣਾ ਜ਼ਰੂਰੀ ਹੈ। ਕਿੱਡੀ ਪਿਆਰੀ ਗੱਲ ਹੈ, ਇਹਨੂੰ ਫਿਰ ਸਮਝਿਓ। ਇਹ ਸਰੀਰ ਵਾਹਿਗੁਰੂ ਜੀ ਦਾ ਮੰਦਰ ਹੈ, ਇਹਦਾ ਸੱਜਣਾ, ਰੱਜਣਾ ਅਤੇ ਕੱਜਣਾ ਜ਼ਰੂਰੀ ਹੈ। ਤੂੰ ਸੋਹਣਾ ਹੋ ਰੱਜ ਕੇ, ਵਾਹਿਗੁਰੂ ਤੈਨੂੰ ਦੁਨੀਆਂ ਦਾ ਹਰ ਸੁੱਖ ਦੇਵੇ,
तेरा घर खूबसूरत होवे, मोती तां मंदर उसरै, रतनी तां होवै जड़ाओ, कस्तूर कुंगू अगर चंदन लीप आवै चाओ, मत देख भुला विसरै तेरा चेतना। ये ना होवे भी मैल ते बन जे ते अंदर फिर सुखदाता मन ना वसाया। जे प्रसाद बसै सुख मंदर ते सहत्याए। पता की वेखो, मैं एक बेनती करनी चाहता, कुछ लोगों ने सोचा सी भी पदार्थ जड़े ने ना वो अध्यात्मक जिंदगी च रुकावट ने। जिथे मैं सादगी की गल कर रहा उत्थे अर्थ ये नहीं है भी असी सुख दे जड़े साधन मॉडर्न चीज़ा मिल रही हैं वो सुट दईए असी, ना जी ना सिख नहीं ये चीज़ा अपनाउंदे, भी दूजे लोग घर च एसी ला लैन सिख नहीं ला सकते, इदां नहीं कहा। तुसी सारे सुख भोगो, दुनिया का हर सुख भोगो। वो लोग सोचते सी भी जेडे पदार्थ ने वो अध्यात्मक जिंदगी च रुकावट ने। पदार्थ छड़ दो, कपड़े त्या पौने छड़ दिते, भोजन खाना छड़ दिता, घर च रहना छड़ दिता, जंगलों च बसेरा, नंगे पिंडे टड्डों भुखे, कुंदरां च वासा, शरीर सुख गए। और इत्थों तक मैं उन्हां लोकां दा जीवन पढ़िया, एक रुख के थले दूजी रात नहीं सी कटदे, क्योंकि अंदरों डर आउंदा सी भी इस रुख नाल मोह ना पै जाए, कि इन्ने अंदरों कमजोर सी भी एक रुख के थले जे लगातार दो चार पांच सात रातां कटनियां ते पक्की ठार ना बन जाए, कि इन्ने डरदे सी। सतगुरु कहन लगे भी पदार्थ छड्डन की लोड़ नहीं, पदार्थ नूं भोगदिआं दाता चेते करी, तैनूं माला फड़न की लोड़ नहीं पएगी, पदार्थ ही तेरा सिमरना बन जाएगा। जे प्रसाद छत्ती अमृत खाए, मूँह विच ग्राही पाउण लग्या सब्जी बड़ी सुआद है, तिस ठाकुर को बन गया ना सिमरना। एक एक ग्राही छकदियां वाहिगुरु तेरा शुक्र। कलगियां वाले साहब कहिंदे हुंदे सी तव प्रसाद, घोड़े दी रकाब ते चरण रखदियां, पत्थे चो तीर कढदियां, तन ते वस्त्र पहनदियां, दुमाले दे पेज सजांदियां, एक एक वस्त नूं वरतन लगियां, ये सिखाया महाराज ने सानू तव प्रसाद तेरी बख्शिश। अर्थ ये नहीं है भी असीं साधन पदार्थ छड्ड देने आ, उहदा सद उपयोग किवें करना है। मॉडर्न तुहाडे हत्थां विच फोन ने, लैपटॉप ने, मॉडर्न चीज़ां ने, वगा के नहीं सुटनियां भी असीं सिख ते मोटरसाइकिल छड के ते फिर घोड़े रखणगे जां पैदल चलणगे। जिते ट्रेन जाती है, जिते जहाज जाते पे ने, कि मुकाबला करेंगे असं? ठीक है, समा युग बदल रहा है, मॉडर्न समय के नाल तुहानू चलना पैना, टैक्नोलॉजी तुहानू वरतनी पैनी है। अर्थ यह है कि उहदा उपयोग कर किदां रहे हैं। फॉर एग्जाम्पल, फोन हाथ में है, इंटरनेट चल रहा, आ सारा पांच सात चैनल लगे हुए है। जे मॉडर्न वस्तां ना वरतियां होंदियां तो लोगों के घर तक आवाज़ कित्थों जाती? असी बाईकाट नहीं कर रहे, असी गुरु की लो विच इहदा सद उपयोग करना है। हाथ में फड़िया रिमोट, जो कुछ अज परोसया जा रहा अपनी मर्जी के नाल, वह भी घर में आ सकता है। ते जिहदे घर विच फतेह टीवी चल रहा, काल टीवी चल रहा, सिख चैनल चल रहा, संगत चैनल चल रहा, आ के टीवी वाले वीर लगे हुए, गर्व पंजाब वीर वाले आए सारे नवे सारे, हुण ये वेख भी उहदा सद उपयोग किदां करना है। टकनीक माड़ी नहीं है, वस्तां माड़ियां नहीं हन, गुरु नूं पुछ के उपयोग कर। हर चीज़ नूं वरतदिआं तेरे सिर ते गुरु दा हाथ होवे ते तैनूं अहसास होवे दो गल्लां दा, एक ते मेरे गुरु ने दित्ता आ ते एक इहनूं मैं वरतना किवें। मन लो चलो खाण वालियां चीज़ां मिल गईआं, अज समां बदलिया, साडे वाले ते प्रसादे बाद गुड़ खा के गुजारा कर लैंदे सी, हुण बड़ा कुछ आ गया ना, असीं तां उत्थे संतुष्ट हो जांदे सी भी गुड़ खाण नूं मिल गया, बड़ा कुछ है। ते मेरे सतगुरु जी ने कहा पदार्थ तेरी जिंदगी च होर भी आउणगे, अगवाई दे रहे प्यो, किहड़ी अगवाई नहीं मिल रही? बाबा होर खाना खुशी खुआर, जित खादे तन पीड़ी है, मन में चले नहीं। सतगुरु जी ए मिठाई है, ये खाने नाल मन च विकार नहीं चलते। तो उत्थे भी महाराज ने कहा रुक जा, कल नूं तैनूं डाक्टर मना करनगे, संजम विच खा, अल्प आहार सुलप सी निंद्रा, जिन्हों भाई साहब ने व्याख्या करता क्या, थोड़ा समय थोड़ा ही खावे। तू मॉडर्न हो पर गुरु के आशे विच हो, गुरु के हुक्म विच हो। दुनिया कहती सी पदार्थ, हुण दो तरह के फिरके सी ना, एक पदार्थ त्यागण वाले,
ਤੇ ਇੱਕ ਪਦਾਰਥਾਂ ਨੂੰ ਭੋਗ ਕੇ ਅੱਤ ਕਰਨ ਵਾਲੇ, ਜਿਹੜੇ ਪਦਾਰਥਾਂ ਨੂੰ ਭੋਗ ਕੇ ਇਕੱਠਾ ਕਰਕੇ ਅੱਤ ਕਰਨ ਵਾਲੇ ਸੀ ਉਹਦੀ ਸਿਖਰ ਕੀ ਸੀ? ਇਕੱਠਾ ਕਰ ਕਰਕੇ ਇੰਨਾ ਦਾਇਰਾ ਤੇ ਅੱਤ ਦੀ ਦਰਜਾ ਉੱਪਰਲਾ ਕੀ ਸੀ? ਰਾਜਾ। ਉਹ ਮਹਾਰਾਜ ਕਹਿੰਦੇ ਨਾ ਭੋਗਣ ਵਾਲੇ ਸੁਖੀ ਰਹੇ ਨਾ ਤਿਆਗਣ ਵਾਲੇ ਸੁਖੀ ਰਹੇ। ਰਾਜਲੀਲਾ ਰਾਜਨ ਕੀ ਰਚਨਾ ਕਰਿਆ ਹੁਕਮ ਪਾਰਾ, ਸੇਜ ਸੋਹਣੀ ਚੰਦਨ ਚੋਆ ਨਰਕ ਘੋਰ ਕਾ ਦੁਆਰਾ। ਉਹੀ ਪਦਾਰਥ ਨੇ ਗੁਰੂ ਆਸ਼ੇ 'ਚ ਭੋਗੇਗਾ ਤੇ ਸੰਜਮ ਵਿੱਚ ਰਹੇਗਾ, ਜਾਪ ਦੇ ਵਿੱਚ ਰਹੇਗਾ, ਤੇਰੇ ਸਿਰ 'ਤੇ ਕੁੰਡਾ ਹੈ, ਜਿਹਨੂੰ ਅਸੀਂ ਮਰਿਆਦਾ ਦੀ ਗੱਲ ਕਰ ਰਹੇ ਹਾਂ। ਕਿਉਂ ਜ਼ਰੂਰੀ ਹੈ ਮਰਿਆਦਾ? ਮਰਿਆਦਾ ਮਰਿਆਦਾ ਕਿਉਂ ਕੂਕ ਰਿਹਾ? ਅਗਲਾ ਕਹੇਗਾ ਜੀ ਮੈਂ ਆਪਣੀ ਮਰਜ਼ੀ ਨਾਲ ਜਿਉਂਦਾ, ਜਿੱਦਾਂ ਮਨ ਕਰਦਾ ਉੱਦਾਂ ਮੈਂ ਰੱਬ ਨੂੰ ਮੰਨਦਾ। ਅਸੀਂ ਆਜ਼ਾਦ ਹਾਂ, ਤੁਸੀਂ ਬਾਹਰ ਨਿਕਲ ਕੇ ਕਹੋ ਨਾ ਅਸੀਂ ਆਜ਼ਾਦ ਹਾਂ, ਸੜਕ ਸਾਡੀ, ਦੇਸ਼ ਸਾਡਾ, ਅਤੇ ਅਸੀਂ ਭਾਵੇਂ ਗੱਡੀ ਆਏ ਹਾਂ ਚਲਾਈਏ, ਕੋਈ ਮਰਿਆਦਾ ਹੈਗੀ ਚਲਾਉਣ ਦੀ ਕਿ ਨਹੀਂ? ਫਿਰ ਜੇ ਕੋਈ ਫੜ ਕੇ ਚਲਾਨ ਕੱਟਦੇ ਅਸੀਂ ਕਹਾਂਗੇ ਕਿ ਤੂੰ ਕੌਣ ਹੈ ਪੁੱਛਣ ਵਾਲਾ? ਸਾਡੀ ਮਰਜ਼ੀ। ਵੈਸੇ ਅਸੀਂ ਮੰਨਦੇ ਹਾਂ ਵੀ ਇਹ ਦੇਸ਼ ਸਾਡਾ ਹੈ, ਅਸੀਂ ਇਹਦੇ ਨਾਗਰਿਕ ਹਾਂ, ਇਹਦਾ ਅਸੀਂ ਕਾਨੂੰਨ ਮੰਨਦੇ ਹਾਂ। ਮਰਿਆਦਾ ਹੈ ਜ਼ਿੰਦਗੀ ਨੂੰ ਸੁਖੀ ਰੱਖਣ ਵਾਸਤੇ। ਛੋਟੀ ਜਿਹੀ ਮਿਸਾਲ ਹੈ ਵੀ ਖੱਬੇ ਪਾਸੇ ਤੁਰਾਂਗੇ ਨਾਲੇ ਅਸੀਂ ਸੁਖੀ ਰਵਾਂਗੇ ਨਾਲੇ ਦੂਜਾ ਸੁਖੀ ਰਹੇਗਾ। ਨਿਯਮ ਜਿਹੜੇ ਬਣੇ ਨੇ, ਰੂਲਸ ਜਿਹੜੇ ਬਣੇ ਨੇ, ਇੱਦਾਂ ਹੀ ਘਰ ਨੂੰ ਚਲਾਉਣ ਵਾਸਤੇ ਰੂਲ ਬਣਾਉਂਦੇ ਸਿਆਣੇ ਬੰਦੇ। ਇੱਕ ਜਾਪਦਾ, ਇੱਕ ਸੰਜਮ, ਇੱਕ ਸਿਰ 'ਤੇ ਕੁੰਡਾ। ਯਾਦ ਰੱਖਿਓ, ਸਿਰ 'ਤੇ ਕੁੰਡਾ ਹੋਵੇ ਤੇ ਦੁਨੀਆ ਦਾ ਵੱਡੇ ਤੋਂ ਵੱਡਾ ਤਾਕਤ ਵਾਲਾ ਜਾਨਵਰ ਉਹਦਾ ਸਦਉਪਯੋਗ ਕੀਤਾ ਜਾ ਸਕਦਾ, ਉਹਦੇ ਤੋਂ ਆਉਟਪੁੱਟ ਲਈ ਜਾ ਸਕਦੀ ਹੈ, ਚੰਗੇ ਨਤੀਜੇ ਕੱਢੇ ਜਾ ਸਕਦੇ ਆ, ਉਸਾਰੂ ਕੰਮ ਕਰਾਏ ਜਾ ਸਕਦੇ ਆ। ਤੇ ਜੇ ਸਿਰ 'ਤੇ ਕੁੰਡਾ ਨਾ ਹੋਵੇ ਤੇ ਫਿਰ ਉਜਾੜ। ਮਨ ਕੁੰਚਰ, ਗਿਆਨ ਕੁੰਡਾ, ਗੁਰ ਪੀਲਕ, ਜੈ ਖਿੰਚੈ ਤੈ ਜਾਉ, ਨਾਨਕ ਹਸਤੀ ਕੁੰਡੇ ਬਾਹਰ ਆ ਫਿਰ ਉੱਜੜ ਪਾਏ। ਇਹ ਮਨ ਹਾਥੀ ਹੈ, ਗਿਆਨ ਦਾ ਕੁੰਡਾ ਆ ਤੇ ਗੁਰੂ ਮਹਾਵਤ ਹੈ। ਜੇ ਇਹਨੂੰ ਕੁੰਡੇ ਥੱਲੇ ਰੱਖਾਂਗੇ ਤੇ ਇਹਦੇ ਕੋਲ ਜਿੰਨੇ ਮਰਜ਼ੀ ਵੱਡੇ ਕੰਮ ਕਰਾ ਲਓ, 100 ਕਿਲੋ 200 ਕਿਲੋ ਭਾਰ ਹਾਥੀ ਧੱਕ ਕੇ ਪਰੇ ਮਾਰਦਾ, ਰੁੱਖ ਨੂੰ ਟੱਕਰ ਮਾਰ ਕੇ ਉਹ ਪੁੱਟ ਕੇ ਪਰੇ ਸੁੱਟ ਦਿੰਦਾ ਜਦੋਂ ਇਹ ਕਰੇਨਾ ਕਰੂਨਾ ਨਹੀਂ ਸੀਂਦੀਆਂ। ਅਤੇ ਜੇ ਕੁੰਡੇ ਤੋਂ ਬਾਹਰ ਹੋ ਜਾਏ ਫਿਰ ਉਨੀ ਤਾਕਤ ਨਾਲ ਉਜਾੜ ਦਿੰਦਾ। ਪਾਣੀ ਨੂੰ ਬਾਰਡਰ ਵਿੱਚ ਬੰਨਿਆ ਦੋ ਕਿਨਾਰਿਆਂ ਦੇ ਵਿੱਚ, ਅਤੇ ਨਦੀ ਉਹ 1000 ਮੀਲ ਤੱਕ ਪੈਂਡਾ ਤੈਅ ਕਰਕੇ ਉਹ ਰੇਗਿਸਤਾਨ 'ਚ ਜਾ ਕੇ ਕਿਸੇ ਨੂੰ ਰੁੱਖਾਂ ਨੂੰ ਮਿਲ ਰਿਹਾ, ਫਸਲਾਂ ਨੂੰ ਮਿਲ ਰਿਹਾ, ਜਾਨਵਰਾਂ ਨੂੰ ਮਿਲ ਰਿਹਾ, ਬੰਦਿਆਂ ਨੂੰ ਪਾਣੀ ਮਿਲ ਰਿਹਾ, ਜੀਵਨ ਦੇ ਰਹੀ ਹੈ। ਅਤੇ ਜੇ ਉਹਦੀਆਂ ਕੜਾਂ ਟੁੱਟ ਜਾਣ, ਆਪ ਹੁਦਰੀ ਹੋ ਜਾਏ, ਕੀ ਕਰੇਗੀ ਨਦੀ? ਵਿਕਾਸ ਕਰੇਗੀ ਕਿ ਵਿਨਾਸ਼ ਕਰੇਗੀ? ਵਿਨਾਸ਼ ਕਰੇਗੀ ਨਾ। ਜੇ ਇੱਕ ਪਾਣੀ ਨੂੰ ਕਿਸੇ ਮਰਿਆਦਾ 'ਚ ਬੰਨਣ ਦੀ ਲੋੜ ਹੈ, ਪਾਣੀ ਦੀ ਮਰਿਆਦਾ ਬੂੰਦਾਂ ਬਣ ਕੇ ਬਰਸਦਾ, ਅਤੇ ਜੇ ਉਹੀ ਪਾਣੀ ਗੜੇ ਬਣ ਕੇ ਬਰਸਣ ਲੱਗ ਪਏ, ਸਿਰ ਪਾੜ ਕੇ ਰੱਖ ਦਿੰਦੇ ਸਾਡਾ, ਜਿੱਦਣ ਗੜੇ ਬਣ ਭੱਜ ਕੇ ਅੰਦਰ ਵੜ ਜਾਂਦੇ ਨਾ। ਜ਼ਿੰਦਗੀ ਦੀ ਹਰ ਸ਼ੈ ਨੂੰ ਮਾਡਰਨ ਹੋਵੋ, ਤਰੱਕੀ ਕਰੋ ਰੱਜ ਕੇ, ਪਰ ਸਿਰ 'ਤੇ ਕੁੰਡਾ ਗੁਰੂ ਦਾ ਹੋਵੇ। ਗੁਰੂ ਦੇ ਕੁੰਡੇ ਤੋਂ ਬਾਹਰੇ ਹੋ ਜਾਂਗੇ ਅਤੇ ਅਸੀਂ ਆਪਣੇ ਆਪ ਨੂੰ ਐਡਵਾਂਸ ਸਮਝਦੇ ਸਮਝਦੇ ਨਰਕ ਦੀ ਦਲਦਲ ਵਿੱਚ ਗਰਕ ਹੋ ਜਾਵਾਂਗੇ। ਕਦੀ ਆਪਣੇ ਬਜ਼ੁਰਗਾਂ ਨੂੰ ਪੁੱਛ ਕੇ ਵੇਖੀਏ, 100 ਸਾਲ ਪਿੱਛੇ, ਅਜੇ ਮਿਲ ਜਾਣਗੇ 80-90-100 ਸਾਲ ਦੇ ਬਜ਼ੁਰਗ ਤੁਹਾਨੂੰ, ਸਾਦੀ ਜ਼ਿੰਦਗੀ, ਪਤਾ ਨਹੀਂ ਕਿਸੇ ਦੇ ਕੋਲ ਸਾਈਕਲ ਵੀ ਹੈਗਾ ਸੀ ਕਿ ਨਹੀਂ, ਵਿਰਲੇ ਕੋਲ 100 ਸਾਲ ਪਿੱਛੇ, ਇੱਕ ਕੁੜਤੇ ਦੇ ਨਾਲ ਸਾਲ ਗੁਜ਼ਾਰਾ ਕਰਨ ਵਾਲੇ, ਜੁੱਤੀ ਕਿਤੇ 1-2 ਸਾਲਾਂ ਬਾਅਦ ਲੈਣੀ, ਅਤੇ ਕਈ ਵਾਰੀ ਤਾਂ ਮੰਗ ਕੇ ਵੀ ਪਾ ਜਾਂਦੇ ਸੀ ਇੱਕ ਦੂਜੇ ਦੀ। ਹੈ ਸੱਚਾਈ ਹੈ, ਭਾਵੇਂ ਅਸੀਂ ਉਹਨੂੰ ਨਾ ਮੰਨੀਏ, ਅਸੀਂ ਆਪਣੇ ਘਰਾਂ ਦੇ ਵਿੱਚ ਸੁਣੀਆਂ ਇਹ ਗੱਲਾਂ, ਪਰ ਕਿੱਡਾ ਵੱਡਾ ਸਬਰ ਸੰਤੋਖ ਸੀ ਉਹਨਾਂ ਦੇ ਕੋਲ, ਕਿੰਨੀ ਸ਼ਾਂਤੀ ਸੀ ਉਹਨਾਂ ਦੀ ਜ਼ਿੰਦਗੀ 'ਚ। ਕਿੱਥੇ ਗੁਆਚੇ ਪਏ ਹਾਂ, ਸਾਡਾ ਬੱਚਾ ਕਿਤੇ ਗੁਆਚਿਆ, ਇਹਨੂੰ ਫੜ ਕੇ ਅਸੀਂ ਕਿਤੇ ਗੁਆਚੇ ਹੋਏ ਹਾਂ। ਠੀਕ ਹੈ, ਉਹਨਾਂ ਨੂੰ ਸੁਨੇਹੇ ਦੇਣ ਵਾਸਤੇ ਪਤਾ ਨਹੀਂ ਕਿੰਨਾ ਪੈਦਲ ਚੱਲ ਕੇ ਜਾਣਾ ਪੈਂਦਾ ਹੋਏਗਾ, ਪਰ ਗੁਆਚੇ ਨਹੀਂ ਸੀ ਉਹ ਲੋਕ। ਅਸੀਂ ਮਾਡਰਨ ਹੋ ਕੇ ਗੁਆਚ ਗਏ ਹਾਂ, ਆਪਣੇ ਆਪ ਤੋਂ ਗੁਆਚ ਗਏ ਹਾਂ, ਨਿੱਜ ਤੋਂ, ਖਤਰੇ ਦਾ ਅਲਾਰਮ। ਜੇ ਨਿੱਜ ਤੋਂ ਵੀ ਗੁਆਚ ਗਏ, ਅਸੀਂ ਨਾ ਆਪਣੇ ਜੋਗੇ ਰਵਾਂਗੇ, ਨਾ ਆਪਣੇ ਘਰ ਜੋਗੇ ਰਵਾਂਗੇ, ਨਾ ਕੌਮ ਜੋਗੇ ਰਵਾਂਗੇ, ਨਾ ਸਮਾਜ ਜੋਗੇ ਰਵਾਂਗੇ। ਜ਼ਿੰਦਗੀ 'ਚ ਅਰਥ ਇਹ ਨਹੀਂ ਹੈ ਵੀ ਪੈਸਾ ਕਿੰਨਾ ਕਮਾਇਆ, ਜ਼ਿੰਦਗੀ 'ਚ ਇਹ ਸ਼ਾਂਤੀ ਕਿੰਨੀ ਕਮਾਈ।
ਜੇ ਕਿਤੇ ਜ਼ਿੰਦਗੀ ਨੂੰ ਪੜਚੋਲਣਾ ਨਾ, ਇਹ ਤਰੱਕੀ ਨਾ ਵੇਖਿਓ ਵੀ ਇੱਕ ਦੁਕਾਨ ਤੋਂ ਦੋ ਦੁਕਾਨਾਂ ਬਣ ਗਈਆਂ, ਵੀ ਬਜ਼ੁਰਗ ਇੱਕ ਸੂਟ ਨਾਲ ਗੁਜ਼ਾਰਾ ਕਰਦੇ, ਸਾਡੀਆਂ ਅਲਮਾਰੀਆਂ ਭਰੀਆਂ ਪਈਆਂ, ਉਹ ਤਾਂ ਗੁੜ ਖਾ ਕੇ ਗੁਜ਼ਾਰਾ ਕਰ ਲੈਂਦੇ ਸੀ, ਅਸੀਂ ਤਾਂ ਚੋਕਲੇਟ ਵੀ 10 ਕਿਸਮ ਦੀਆਂ ਖਰੀਦਦੇ ਹਾਂ, ਅਸੀਂ ਆਪਣੇ ਬੱਚਿਆਂ ਨੂੰ ਦਿੰਦੇ ਹਾਂ। ਕਰੋ ਤਰੱਕੀ ਰੱਜ ਕੇ, ਪਰ ਇਹ ਪੈਮਾਨਾ, ਇਹ ਅਰਥ ਨਾ ਕੱਢੋ, ਕੰਪੇਅਰ ਇਹ ਨਾ ਕਰੋ ਵੀ ਅਸੀਂ ਪਦਾਰਥ ਕਿੰਨੇ ਇਕੱਠੇ ਕੀਤੇ ਆ, ਵੇਖੋ ਅਸੀਂ ਸ਼ਾਂਤੀ ਕਿੰਨੀ ਇਕੱਠੀ ਕੀਤੀ। ਉਹ ਲਿਆਉਣ ਵਾਸਤੇ, ਸ਼ਾਂਤੀ ਲਿਆਉਣ ਲਈ ਨਾ, ਘਰ 'ਚ ਵਾਹਿਗੁਰੂ ਕਰੇ ਤੁਹਾਡੇ ਸਾਰਿਆਂ ਦੇ ਘਰਾਂ 'ਚ ਸ਼ਾਂਤੀ ਆਏ, ਸਕੂਨ ਆਏ, ਉਹਦੇ ਲਈ ਕੀ ਕਰਨਾ ਪਏਗਾ? ਰਸਨਾ ਗੁਣ ਗੋਪਾਲ ਨਿਤਗਨ, ਗੁਣ ਸਾਂਝ ਕਰੀਜੈ ਗੁਣਾ ਕੇਰੀ, ਗੁਣਾਂ ਨੇ ਸ਼ਾਂਤੀ ਦੇਣੀ ਹੈ। ਬਸਤਾ ਤੁੱਟੀ ਝੌਂਪੜੀ ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ ਦਿਆਨ ਪਰਮਿੰਨਾ, ਮਿੱਤਰ ਨਾ ਇੱਠ ਧਨ ਰੂਪਹੀਣ ਕਿਛ ਸਾਕ ਨਾ ਸਿੰਨਾ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਸ਼ਹਿਨਸ਼ਾਹ ਬਾਦਸ਼ਾਹ, ਨਹੀਂ ਜੀ ਮੇਰੇ ਤਾਂ ਕੱਪੜੇ ਬੜੇ ਸੋਹਣੇ ਆ, ਮਹਾਰਾਜ ਕਹਿੰਦੇ ਫਿਰ ਅੰਦਰ ਮੁਰਦਾ ਹੋਏ ਅਤੇ ਲਾਸ਼ ਉੱਤੇ ਭਾਵੇਂ ਰੇਸ਼ਮ ਪਾ ਦਿਓ ਪਸ਼ਮੀਨਾ ਪਾ ਦਿਓ, ਕੀ ਫਰਕ ਪੈਂਦਾ? ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਨਾ। ਅਤੇ ਬਾਬਾ ਜੀ ਕਹਿੰਦੇ ਨਾਮ ਬਿਨਾਂ ਜੋ ਪਹਿਰੈ ਖਾਏ ਜਿਉਂ ਕੁੱਕਰ ਜੂਠਣ, ਜਿਵੇਂ ਕੁੱਤਾ ਨਹੀਂ ਝਪਟਦਾ ਜੂਠ 'ਤੇ, ਤੇਰੇ ਪਦਾਰਥ ਭੋਗੇ ਇੱਦਾਂ ਜਿਵੇਂ ਕੁੱਤਾ ਢਿੱਡ ਭਰਨ ਲਈ ਜੂਠ ਖਾ ਰਿਹਾ ਹੋਵੇ। ਤੇਰੇ ਹਾਰ ਸ਼ਿੰਗਾਰ ਸੁਹੱਪਣ ਸੁੰਦਰਤਾ ਜਿਹਨੂੰ ਤੂੰ ਸਮਝ ਕੇ ਵੀ ਹੁਣ ਸਕੂਨ ਬੁੱਲੇ ਬੁੱਲੇ ਕਮਾਲ ਹੋ ਗਈ, ਉਹ ਇੱਦਾਂ ਜਿਵੇਂ ਮੁਰਦੇ ਦੇ ਉੱਤੇ ਕੱਫਣ। ਨਾਮ ਬਿਨਾਂ ਜੇਤਾ ਵਿਵਹਾਰ ਜਿਉਂ ਮ੍ਰਿਤਕ ਮਿੱਥਿਆ ਸ਼ਿੰਗਾਰ, ਮੁਰਦੇ ਦਾ ਸ਼ਿੰਗਾਰ ਕਿਹੜੇ ਕੰਮ ਪਈ? ਘਰ 'ਚ ਲਾਸ਼ਾਂ ਨਾ ਵਾੜੀਏ, ਘਰ ਦੇ ਅੰਦਰ ਜ਼ਿੰਦਗੀ ਲੈ ਕੇ ਆਈਏ। ਸੇ ਜੀਵਿਆ ਜਿਸ ਮਨ ਵਸਿਆ ਸੋਏ, ਜਿੱਥੇ ਲਾਸ਼ਾਂ ਹੁੰਦੀਆਂ ਮੁਰਦਾ ਘਾਟ ਹੁੰਦਾ, ਘਰ ਨਹੀਂ ਹੁੰਦਾ। ਜਿੱਥੇ ਲਾਸ਼ਾਂ ਜਾਂਦੀਆਂ ਉਹ ਕਬਰਸਥਾਨ ਹੁੰਦਾ, ਜੇ ਘਰ ਸਾਧਨਾ ਸੇਵਿਓ ਹਰ ਕੀ ਸੇਵਾ ਨਾ ਹੈ, ਤੇ ਘਰ ਮਰਹਟ ਸਾਰਖੀ। ਮੜੀਆਂ ਨਾ ਬਣਾਈਏ ਆਪਣੇ ਘਰਾਂ ਨੂੰ, ਮਾਡਰਨ ਬਣਦੇ ਬਣਦੇ ਕਿਤੇ ਸ਼ਾਮ ਨੂੰ ਰਹਿਰਾ ਸਾਹਿਬ ਦੀ ਆਵਾਜ਼ ਆਵੇ, ਕਿਤੇ ਅੰਮ੍ਰਿਤ ਵੇਲੇ ਜਪਜੀ ਸਾਹਿਬ ਦੀ ਧੁਨ ਗੂੰਜੇ, ਕਿਸੇ ਸਿੱਖ ਦੇ ਘਰੋਂ ਮਿੱਠੀ ਮਿੱਠੀ ਕੀਰਤਨ ਦੀ ਰੁਮ ਕੁੱਠੇ। ਕੋਈ ਕਹੇਗਾ ਤਹਾਂ ਬੇਕੁੰਠ ਜੈ ਕੀਰਤਨ ਤੇਰਾ, ਹੁਣ ਤੂੰ ਦੱਸ ਘਰ ਨੂੰ ਸਵਰਗ ਬਣਾਉਣਾ ਕਿ ਨਰਕ ਬਣਾਉਣਾ, ਤੇਰੇ ਹੱਥ ਵਿੱਚ ਹੈ। ਉਹ ਸੱਚਖੰਡ ਜਿੱਥੇ ਤੇਰੀ ਕੀਰਤੀ ਹੈ ਦਾਤਾ, ਤਹਾਂ ਬੈਕੁੰਠ ਜਹਿ ਕੀਰਤਨ ਤੇਰਾ, ਤੂੰ ਆਪੇ ਸ਼ਰਧਾ ਲਾਏ। ਰਾਹ ਸਾਹਿਬ ਨੇ ਦੱਸ ਦਿੱਤੇ ਆ, ਜਮ ਜਮ ਮਾਡਰਨ ਹੋਵੋ, ਤਰੱਕੀਆਂ ਕਰੋ, ਦੁਨੀਆਂ ਦੀ ਹਰ ਲੇਟੈਸਟ ਟੈਕਨੋਲੋਜੀ ਨੂੰ ਵਰਤੋ, ਚੰਗੀ ਐਜੂਕੇਸ਼ਨ ਹਾਸਲ ਕਰੋ, ਦੁਨੀਆਂ ਭਰ ਦੀ ਭਾਸ਼ਾ ਸਿੱਖੋ, ਗਿਆਨ ਹਾਸਲ ਕਰੋ। ਪਰ ਸੁੱਖ ਦਾਤਾ ਘਰ ਵਿੱਚ ਆਏ, ਮਹਿਲ ਤੇ ਬਣ ਗਏ ਪਰ ਦਾਤਾ ਵਿਸਰ ਗਿਆ। ਦਾਤ ਪਿਆਰੀ ਰਸਨਾ ਗੁਣ ਗੋਪਾਲ ਨਿਦ ਗਾਇਣ, ਸ਼ਾਂਤ ਸਹਿਜ ਰਹਿਸ ਮਨ ਉਪਜਿਓ, ਸਗਲੇ ਦੁੱਖ ਪਲਾਇਣ ਭੱਜ ਗਏ। ਇਹ ਇੱਕ ਬੜਾ ਵੱਡਾ ਇਸ਼ੂ ਆ, ਔਰ ਇਹਦੇ 'ਤੇ ਵੱਖਰਾ ਇੱਕ ਬਹੁਤ ਵੱਡੇ ਪੱਧਰ 'ਤੇ ਕੰਮ ਕਰਨ ਦੀ ਲੋੜ ਆ। ਘਰੇਲੂ ਕਲੇਸ਼, ਰਿਸ਼ਤਿਆਂ ਦਾ ਤਿੜਕਣਾ, ਰਿਸ਼ਤਿਆਂ ਦੀ ਅਪਵਿੱਤਰਤਾ, ਮੇਰੇ ਅੱਖਰ ਨੂੰ ਸਮਝੋ ਸੁਣਿਓ, ਰਿਸ਼ਤਿਆਂ ਵਿੱਚ ਅਪਵਿੱਤਰਤਾ, ਰਿਸ਼ਤਿਆਂ 'ਚ ਪਾਕੀਜ਼ਗੀ ਨਹੀਂ ਰਹਿ ਗਈ, ਨੀਅਤਾਂ ਵਿੱਚ ਖੋਟ ਆ ਗਈ, ਇੰਟਰਨਲ, ਬਾਹਰ ਦੀਆਂ ਗੱਲਾਂ ਹੀ ਛੱਡੋ, ਔਰ ਇਹ ਸਾਡੇ ਸਮਾਜ ਦਾ ਸੱਚ ਹੈ। ਅਤੇ ਹਰ ਖੇਤਰ 'ਚ ਗੁਰੂ ਕਾ ਸਿੱਖ ਜਿਹੜਾ ਉਹ ਦੁਨੀਆਂ ਤੋਂ ਵੱਖਰਾ ਹੈ। ਕਦੀ ਐਨਾਲਿਸਿਸ ਕਰੀਏ ਘਰ ਬੈਠ ਕੇ, ਅੰਦਰ ਬੈਠ ਕੇ, ਵੀ ਕਿੰਨੀ ਇੱਕ ਚੈਨ ਵਿੱਚ ਜੂਰ, ਜਿਹੜੀਆਂ ਰੂਹਾਂ ਸਕੂਨ ਵਿੱਚ ਜੂਰੀਆਂ ਨੇ, ਸਮਝ ਲਓ ਉਹਨਾਂ ਤੋਂ ਵੱਡਾ ਅਮੀਰ ਹੀ ਕੋਈ ਨਹੀਂ, ਸ਼ਾਹ ਹੀ ਕੋਈ ਨਹੀਂ। ਉਹ ਮਹਿਲਾਂ ਵਿੱਚ ਵੱਸਦੇ ਰੋਖ ਵੀ ਉੱਜੜੇ ਹੋਏ, ਜਿਨ੍ਹਾਂ ਦੇ ਘਰਾਂ ਵਿੱਚ ਸ਼ਾਂਤੀ ਨਹੀਂ, ਪਰਿਵਾਰਾਂ 'ਚ ਕਲੇਸ਼ ਹੈ, ਕਦੀ ਡਾਇਨਿੰਗ ਟੇਬਲ 'ਤੇ ਆ ਗਏ ਪਰ ਇਕੱਠੇ ਬੈਠ ਕੇ ਭੋਜਨ ਨਹੀਂ ਛਕਿਆ, ਖੇਰੂ ਖੇਰੂ ਹੋ ਗਈ, ਮਸ਼ੀਨਾਂ ਬਣ ਗਏ। ਮਸ਼ੀਨ ਕੀ ਕਰਦੀ ਹੈ? ਪ੍ਰੋਡਕਸ਼ਨ ਤਾਂ ਕਰਦੀ ਹੈ ਪਰ ਮਸ਼ੀਨ ਦੇ ਅੰਦਰ ਜਜ਼ਬਾਤ ਨਹੀਂ ਹੁੰਦੇ, ਮਸ਼ੀਨ ਦੇ ਅੰਦਰ ਦਿਲ ਨਹੀਂ ਹੁੰਦਾ। ਮਾਲ ਤਾਂ ਤਿਆਰ ਕਰ ਸਕਦੀ ਹੈ ਬੰਦੇ, ਉਹ ਮਸ਼ੀਨਾਂ ਨਾ ਬਣੀਏ, ਇਨਸਾਨ ਬਣੀਏ, ਸਾਡੇ ਅੰਦਰ ਦਿਲ ਬਣ, ਧੜਕਣ ਸਾਡੇ ਅੰਦਰ ਜਜ਼ਬਾਤਾਂ ਦੀ ਰੌਂ ਚੱਲੇ, ਅਤੇ ਫਿਰ ਅਸੀਂ ਇੱਕ ਦੂਜੇ ਨਾਲ ਜਜ਼ਬਾਤਾਂ ਵਾਲੀ ਸਾਂਝ ਪਾ ਸਕਾਂਗੇ। ਜਿੱਦਣ ਅਸੀਂ ਮਸ਼ੀਨ ਬਣ ਗਏ, ਨਾ ਅਸੀਂ ਘਰ ਜੋਗੇ, ਨਾ ਕੌਮ ਜੋਗੇ, ਨਾ ਸਮਾਜ ਜੋਗੇ। ਛੋਲਿਆਂ ਦੀ ਮੁੱਠ ਖਾ ਕੇ
ਤੇ ਫਿਰ ਸਾਰੇ ਪੰਥ ਦਾ ਭਲਾ ਮੰਗਣ ਵਾਲੇ, ਕੌਮੀ ਘਰ ਬਣਾਉਣ ਦੇ ਸੁਪਨੇ ਲੈਣ ਵਾਲੇ ਕਦੀ ਢਹਿੰਦੀ ਕਲਾ 'ਚ ਨਹੀਂ ਸੀ ਗਏ। ਅੱਜ ਸਭ ਕੁਝ ਕੋਲ ਹੈ ਪਰ ਮਾਨਸਿਕਤਾ ਦੇ ਅੰਦਰ ਨਿਵਾਣ ਆ ਗਿਆ, ਨੈਗੇਟਿਵ ਥਿੰਕਿੰਗ। ਚੜ੍ਹਦੀ ਕਲਾ 'ਚ ਲੈ ਕੇ ਜਾਏਗਾ ਸੋਚ ਨੂੰ ਜੇ ਗੁਰੂ ਨਾਲ ਜੁੜੇਗਾ, ਫਿਰ ਕੋਈ ਫਰਕ ਨਹੀਂ ਪੈਂਦਾ ਕਿ ਮੈਂ ਲੈ ਕੇ ਕੁੱਲੀ ਹੈ। ਫਿਰ ਇਹ ਨਿਸ਼ਚਾ ਕਹਿੰਦਾ ਗੁਰ ਮੇਰਾ ਸੰਗ, ਆ ਦ੍ਰਿੜਤਾ ਲੈ ਕੇ ਆ, ਤਰੱਕੀ ਕਰ ਰੱਜ ਕੇ, ਪਰ ਤੇਰੀ ਤਰੱਕੀ ਗੁਰੂ ਦੀ ਤਾਬਿਆ ਵਿੱਚ ਹੋਵੇ, ਗੁਰੂ ਦੇ ਕੁੰਡੇ ਹੇਠਾਂ ਹੋਵੇ, ਸਿਰ ਦੇ ਉੱਤੇ ਗੁਰੂ ਦਾ ਕੁੰਡਾ ਹੋਵੇ, ਦਿਸ਼ਾ ਨਿਰਦੇਸ਼ ਹੋਣ, ਗੁਰੂ ਡਾਇਰੈਕਸ਼ਨ ਦੇਵੇ। ਅਤੇ ਗੁਰੂ ਤਾਂ ਬੋਲ ਬੋਲ ਕੇ ਡਾਇਰੈਕਸ਼ਨ ਦੇ ਰਿਹਾ ਇੱਕ ਇੱਕ ਅੰਗ ਨੂੰ। ਅੱਖਾਂ ਦੀ ਸੁੰਦਰਤਾ ਨਾ ਵੇਖ, ਅੱਖਾਂ 'ਤੇ ਗੁਰੂ ਦਾ ਗਿਆਨ ਲਾਗੂ ਕਰ। ਇਹ ਨੇਤਰੋ ਮੇਰੇ ਹੋ, ਹਰ ਤੁਮ ਮੈਂ ਹਰ ਬਿਨ ਅਵਰਨਾ, ਕਹਿ ਰਿਹਾ ਨਾ ਸਤਿਗੁਰੂ। ਇਸ ਰਵਣੋ ਮੇਰੇ ਹੋ, ਇਕੱਲਾ ਸ਼ੀਸ਼ੇ ਵਿੱਚ ਆਪਣਾ ਚਿਹਰਾ ਨਾ ਤੱਕ, ਆਪਣੇ ਇੱਕ ਇੱਕ ਅੰਗ ਉੱਤੇ ਗੁਰੂ ਦੀ ਕਮਾਂਡ ਵੇਖ, ਕਦੀ ਜ਼ਿੰਦਗੀ 'ਚ ਦੁੱਖ ਨਹੀਂ ਆਏਗਾ। ਫਿਰ ਕਹਿੰਦੇ ਆ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ। ਕੁੰਜੀ ਹੈ ਗੁਰੂ, ਗੁਰੂ ਦਾ ਗਿਆਨ, ਗੁਰੂ ਦਾ ਮਾਰਗ ਤੁਹਾਡੇ ਘਰਾਂ 'ਚ ਸੁੱਖਾਂ ਦੀ ਕੁੰਜੀ। ਅਮੀਰੀ ਗਰੀਬੀ ਕੋਈ ਅਰਥ ਨਹੀਂ ਰੱਖਦੀ, ਇਹ ਵਕਤੀ ਖੇਡ ਆ, ਕਦੀ ਉਲਾਰੂ ਹੋ ਜਾਂਦਾ, ਕਦੀ ਥੱਲੇ ਚਲਿਆ ਜਾਂਦਾ। ਜਿਨ੍ਹਾਂ ਦੇ ਕੋਲ ਗੁਰੂ ਦੀ ਟੇਕ ਹੈ, ਗੁਰੂ ਦਾ ਗਿਆਨ ਲੈ ਕੇ ਜਿਉਂਦੇ ਨੇ, ਉਹ ਕਦੀ ਢਹਿੰਦੀ ਕਲਾ 'ਚ ਨਹੀਂ ਜਾਂਦੇ, ਉਹ ਸਦਾ ਹੀ ਚੜ੍ਹਦੀ ਕਲਾ 'ਚ ਨੇ। ਅੱਖਾਂ ਦੇ ਸਾਹਮਣੇ ਮੌਤ ਕੁਝ ਫਾਸਲੇ 'ਤੇ ਖੜੀ ਹੈ, ਅਤੇ ਆਖਰੀ ਸਾਹ ਲੈਂਦੇ ਵੀ ਉਹ ਇਹ ਨਹੀਂ ਕਹਿੰਦੇ ਵੀ ਹੁਣ ਅੱਗੇ ਕੀ ਬਣੇਗਾ। ਉਹਨਾਂ ਨੂੰ ਯਕੀਨ ਹੈ, ਧੰਨ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਵੀ ਜੇ ਤੁਹਾਨੂੰ ਛੱਡ ਦਈਏ ਕੀ ਕਰੋਗੇ। ਉਹ ਕਹਿੰਦੇ ਵੀ ਕੀ ਕਰਾਂਗੇ, ਆਪਣਾ ਮਿਸ਼ਨ, ਲੋਕਾਂ ਨੂੰ ਜਾਗਰੂਕ ਕਰਾਂਗੇ, ਜ਼ੁਲਮ ਦੇ ਵਿਰੁੱਧ ਫੌਜ ਇਕੱਠੀ ਕਰਾਂਗੇ, ਤਾਕਤ ਇਕੱਠੀ ਕਰਾਂਗੇ, ਅਤਿਆਚਾਰ ਪਾਪ ਕੂੜ ਦੇ ਵਿਰੁੱਧ ਜੰਗ ਕਰਾਂਗੇ। ਕਹਿੰਦੇ ਜੇ ਨਾ ਕਾਮਯਾਬ ਹੋਏ, ਕਹਿੰਦੇ ਜਾਂ ਸ਼ਹੀਦ ਹੋ ਜਾਵਾਂਗੇ, ਕਹਿੰਦੇ ਮੰਨ ਲਓ ਫਿਰ ਫੜੇਗੇ, ਫਿਰ ਛੱਡ। ਪੰਜ ਵਾਰੀ ਇਹ ਸ਼ਬਦ ਕਹੇ ਸੀ ਸੁੱਚਾ ਆਨੰਦ ਨੇ, ਅਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੇ ਕਿਹਾ ਸੀ ਕਿ ਜਾਂ ਅਸੀਂ ਮੁੱਕ ਨਹੀਂ ਜਾਂਦੇ ਸਰੀਰ ਕਰਕੇ, ਅਤੇ ਜਾਂ ਜ਼ੁਲਮ ਖਤਮ ਨਹੀਂ ਹੋ ਜਾਂਦਾ, ਓਨੀ ਦੇਰ ਅਸੀਂ ਇਹ ਸੰਘਰਸ਼ ਬੰਦ ਨਹੀਂ ਕਰਾਂਗੇ। ਸਿੱਖ ਦੀ ਜ਼ਿੰਦਗੀ ਸੰਘਰਸ਼ ਹੈ, ਚੜ੍ਹਦੀ ਕਲਾ ਵਿੱਚ ਕਾਰਜਸ਼ੀਲ ਅਤੇ ਸੰਘਰਸ਼ ਜਿਉਂਦੇ ਲੋਕ ਕਰਦੇ ਆ, ਮੁਰਦੇ ਨਹੀਂ ਕਰਦੇ। ਮੁਰਦਿਆਂ 'ਤੇ ਕੱਫਣ ਹੀ ਨਾ ਲਪੇਟੀ ਜਾਈਏ, ਜ਼ਿੰਦਗੀ ਦੀ ਰੌਂ ਨੂੰ ਵੇਖਣ ਦਾ ਯਤਨ ਕਰੀਏ। ਅਸੀਂ ਸਮੇਂ ਦੇ ਹਾਣੀ ਨਹੀਂ ਬਣਨਾ। ਦੇਖੋ ਮੈਂ ਇੱਕ ਬੇਨਤੀ ਕਰਨਾ, ਕਈ ਵਾਰੀ ਸਾਡੇ ਅੰਦਰ ਭੁੱਖ ਜੀ ਸਮੇਂ ਦੇ ਹਾਣੀ ਬਣ ਕੇ ਚੱਲਣਾ, ਸਮੇਂ ਦੇ ਹਾਣੀ ਨਹੀਂ ਬਣਨਾ, ਸਮੇਂ ਨੂੰ ਲੀਡ ਕਰਨਾ। ਤੁਸੀਂ ਮਰਦ ਵੋ ਨਹੀਂ ਜੋ ਚਲਤੇ ਹੈ ਜ਼ਮਾਨੇ ਕੇ ਸਾਥ ਸਾਥ, ਮਰਦ ਵੋ ਹੈ ਜੋ ਜ਼ਮਾਨੇ ਕੋ ਬਦਲ ਦੇਤੇ ਹੈ। ਅਤੇ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਖਾਲਸੇ ਨੂੰ ਸ਼ਹਿਨਸ਼ਾਹ ਕਿਹਾ, ਇਨ ਗਰੀਬ ਸਿੱਖਣ ਕੋ ਦਿਓ ਪਾਤਸ਼ਾਹੀ। ਅਤੇ ਕਦੀ ਨਾ ਭੁੱਲੀ ਵੀ ਮੈਂ ਜ਼ਮਾਨੇ ਦਾ ਹਾਣੀ ਨਹੀਂ, ਮੈਂ ਆਪਣੇ ਗੁਰੂ ਦੇ ਗਿਆਨ ਦੀ ਰੋਸ਼ਨੀ 'ਚ ਐਡਾ ਮਾਡਰਨ ਹੋਣਾ, ਲੋਕ ਮੇਰੇ ਵੱਲ ਵੇਖ ਕੇ ਮਾਡਰਨ ਹੋਣਾ ਸਿੱਖਣ। ਬੰਬੇ ਵਾਲਿਆਂ ਵੱਲ ਵੇਖ ਕੇ ਕੱਪੜੇ ਪਾਉਣੇ ਸਾਡੇ ਧੀਆਂ ਨੇ ਨਹੀਂ ਸਿੱਖਣੇ, ਲੋਕ ਸਿੱਖਣ ਵੀ ਇਹਦੇ 'ਚੋਂ। ਬੀਬੀ ਸਤਵੰਤ ਕੌਰ ਮੈਨੂੰ ਝਲਕਦੀ ਦਿਸਦੀ ਹੈ, ਬੀਬੀ ਸੁੰਦਰੀ ਝਲਕਦੀ ਹੈ, ਬੀਬੀ ਸ਼ਰਨ ਕੌਰ ਝਲਕਦੀ ਹੈ, ਅਤੇ ਇਸ ਸੂਰਬੀਰ ਗੈਰਤ ਵਾਲੀ ਬੱਚੀ ਵੱਲ ਵੇਖ ਕੇ ਦੂਜੇ ਵੀ ਕਹਿਣ ਅਸੀਂ ਇਹਦੇ ਵਰਗੇ ਬਣਨਾ। ਪਰ ਇਹ ਗਾਥਾ ਕਿਹਨੇ ਸੁਣਾਉਣੀ ਆਪਣੇ ਘਰਾਂ 'ਚ? ਜੇ ਮਾਂ ਨੇ ਹੀ ਕਿਹਾ ਵੀ ਚੱਲ ਧੀਏ ਇਕੱਠੇ ਇੱਕੋ ਬਿਊਟੀ ਪਾਰਲਰ ਚੱਲਦੇ ਆ, ਫਿਰ ਨਹੀਂ ਗੱਲ ਬਣਦੀ। ਸੋ ਮੇਰੀ ਹੱਥ ਬੰਨ ਕੇ ਗੁਰੂ ਘਰ ਦਾ ਚੌਂਕੀਦਾਰ ਹੋਣ ਦੇ ਨਾਤੇ ਤੁਹਾਨੂੰ ਇਹ ਬੇਨਤੀਆਂ, ਇਹ ਵਿਸ਼ਲੇਸ਼ਣ ਕਰਨਾ ਪੈਣਾ ਬੈਠ ਕੇ। ਠੀਕ ਆ, ਗੁਰਪੁਰਬ ਤੁਸੀਂ ਮਨਾਉਂਦੇ ਹੋ, ਗੁਰੂ ਸਾਹਿਬ ਦਾ ਇਤਿਹਾਸ ਤੁਸੀਂ ਸੁਣਦੇ ਹੋ, ਉਹਦੇ 'ਚੋਂ ਮੰਥਨ ਕਰਕੇ ਰਿੜਕ ਕੇ ਕੁਝ ਤੱਤ ਕੱਢੀਏ ਵੀ ਕੀ ਕਿਹਾ ਸੀ ਅਤੇ ਕਿੱਥੇ ਖੜ੍ਹੇ ਹਾਂ। ਫਿਰ ਸਮੇਂ ਦੇ ਹਾਣੀ ਨਹੀਂ ਬਣਾਂਗੇ, ਆਗੂ ਬਣਾਂਗੇ ਸਮੇਂ ਦੇ। ਤੁਹਾਡਾ ਬਹੁਤ ਹੀ ਧੰਨਵਾਦ ਹੈ ਸੱਚੇ ਪਾਤਸ਼ਾਹ ਹਜ਼ੂਰ, ਤੁਹਾਨੂੰ ਚੜ੍ਹਦੀ ਕਲਾ ਬਖਸ਼ਣ ਜਿੰਨਾ ਪਿਆਰ ਮੈਂ ਸ਼ਬਦ ਨਹੀਂ ਬੋਲ ਸਕਦਾ, ਜਿਸ ਤਰ੍ਹਾਂ ਤੁਸੀਂ ਸਾਰਾ ਕੁਝ ਅਰੇਂਜ ਕੀਤਾ। ਬਹੁਤ ਬਹੁਤ ਸਾਰੀ ਪ੍ਰਬੰਧਕ ਕਮੇਟੀ ਸ਼ਿਮਲਾ, ਸਾਰੀ ਸੰਗਤ, ਮੈਂ ਚੌਂਕੀਦਾਰ ਹੋਣ ਦੇ ਨਾਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਜਿਹੜੇ ਗੁਰਸਿੱਖ ਹੋਰ ਆਏ ਆ ਕਾਫਲੇ ਦੇ ਨਾਲ, ਪੰਜਾਬ ਤੋਂ ਆਏ ਆ, ਉਹਨਾਂ ਦਾ ਵੀ ਬਹੁਤ ਧੰਨਵਾਦ। ਲੁਧਿਆਣੇ ਤੋਂ ਸਾਰੇ ਸਿੰਘ ਆਏ ਹੋਏ, ਫਤਿਹਗੜ੍ਹ ਸਾਹਿਬ, ਕਿਹਦਾ ਕਿਹਦਾ ਨਾਂ ਲਵਾਂਗਾ, ਸਭ ਦਾ ਧੰਨਵਾਦ ਜੀ। ਅਸੀਸ ਦੇਣੀ ਭੁੱਲਾਂ ਬਖਸ਼ੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।